वाहिगुरु जी का खालसा, वाहिगुरु जी की फतेह। अज असीं साडा खिड़दा पंजाब ग्लोबल मिडास फाउंडेशन की स्पैशल सीरीज़ बना रहे हैं, जिदे विच खालसा एजुकेशन दे विच, जिदे अंडर दिल्ली सिख मैनेजमेंट गुरुद्वारा कमेटी दे जिहड़े स्कूल ने, कॉलेज ने, इंस्टीट्यूट आते ने, उहदे विच आप जी का स्वागत करते हैं। मैं आई हैगी हाँ गुरु हरकृष्ण पब्लिक स्कूल फतेहनगर की ब्रांच में। आओ प्रिंसीपल नाल मिलते हैं और उन्हां तो जानते हैं उन्हां बारे। मैम सत श्री अकाल। सत श्री अकाल जी। मैम आप जी का नाम? मेरा नाम जसविंदर कौर आलूवालिया है। मैम आप जी का बैकग्राउंड की है? मैं अपना ग्रेजुएशन करन तो बाद, अपनी एजुकेशन कंप्लीट करन तो बाद 91 विच गुरु हरकृष्ण पब्लिक स्कूल नू जॉइन किया सीगा एज अ पीजीटी, तो फिर रेगुलर प्रमोशनस के नाल हुण मैं प्रिंसीपल हैगी हाँ गुरु हरकृष्ण पब्लिक स्कूल फतेहनगर विच। तो साडे स्कूल जिहड़े है इन्हां दा बैकग्राउंड बहुत ही अच्छा है। असी जिहड़े स्कूल शुरू होए सीगे ये एक मोटिव नाल शुरू होए सीगे कि असी अपने बच्चों नू एजुकेशन दे नाल नाल सिखिज़म भी नाल भी जोड़ना है। असी अपने बच्चों नू गुरुआं बारे दसना है, उन्हां दी ओवरऑल डिवेलपमेंट, होलिस्टिक डिवेलपमेंट, को करकुलर डिवेलपमेंट, अकैडमिक डिवेलपमेंट, हर चीज़ ते असी स्ट्रेस करते हाँ ते अपने बच्चों नू हर फील्ड वास्ते तैयार करते हाँ। बच्चे साढ़े वास्ते सिर्फ बच्चे ही नहीं हैगे, वो साढ़े दिल का एक हिस्सा बन जाते हैं जिन्हां नू असी अगे लैके जाना है। साढ़े स्कूलों विच हर तरह के हर कम्यूनिटी के बच्चे भी आते हैं, जिथे अपने सिख बच्चे सिखिज़म के बारे ज़्यादा ज्ञान प्रताप करते हैं, उसी तरह होर धर्मां के बच्चे भी आके इत्थे सिखी बारे जानते हैं। तो मैं बहुत गर्व नाल कह सकती हाँ कि जिहड़े नॉन सिख बच्चे साढ़े कोल आते हैं वह भी सिखी बारे इन्ना ही ज्ञान प्राप्त करते हैं जिन्ना साढ़े बाकी बच्चे लेंदे हैं। मैम अपना स्कूल कदों बनिया? अपना स्कूल 1980 विच इस्टैबलिश होया सीगा। ये इस्टैबलिश DSGMC तो किया गया सीगा, ते ए एक अकाली सोच भी सीगी इन्हां स्कूलों विच कि इन्हां स्कूलों नू असी उपर लैके जाना है ताकि साढ़े बच्चे, साढ़े सिख बच्चे होर अगे बढ़ सकन। स्कूल दे स्थापक कौन है और नी की सोच के रखी गई? स्कूल दे स्थापक जिहड़ी उस टाइम दी कमेटी दिल्ली सिख गुरुद्वारा मैनेजमेंट कमेटी दी, उही स्थापक हैगे साडे स्कूलां दे। ते नी जिहड़ी सीगी उन्हां दा इनिशियल एम सीगा कि असी बच्चों नू गुरबाणी नाल जोड़ना है ते उन्हां दी ओवरऑल डिवेलपमेंट करनी है। ते ओ मोटिव जिहड़ा है साडा, तो गुरु हरकृष्ण साहिब जी का विद्या विचारी तो परोपकारी, उस मोटिव नू लैके ही असी अगे वध रहे हैं। मैम अपना टीचर और नॉन टीचर स्टाफ और उन्हों का कैटेगरी की है? साढ़े को जिन्ने टीचर्स हैगे हैं वो ट्रेंड टीचर्स हैगे हैं, वैल क्वालिफाइड टीचर्स हैं, प्रॉपर इंटरव्यूस नाल वो रखे जाते हैं। अपना नॉन टीचिंग स्टाफ भी थ्रू प्रॉपर इंटरव्यू, थ्रू प्रॉपर ट्रेनिंग इतने आते हैं, तो बहुत वधिया काम करते हैं इतने आके। मेरे को टीचर्स की रेगुलर ट्रेनिंग वास्ते भी असी उन्होंने भेजते हैं CBSE तो होर जगह तो जिथे जिथे ट्रेनिंग प्रोग्राम्स होंगे है उन्होंने टीचर्स नू ट्रेन किया जाता है। तो सारा वैल ट्रेनड, वैल इक्विप्ड, मोटिवेशनल स्टाफ हैगा साढ़े को। मैम जिस तरह कोविड टू ईयर बिफोर आफ्टर कोविड रिजल्ट की रहा और प्लस परसेंटेज बच्चों की रही और बच्चा स्टूडेंट का की स्ट्रगल रहा? कोविड वाला जड़ा पीरियड सीगा वो बहुत ज़्यादा स्ट्रेसफुल सीगा साडे वास्ते भी ते बच्चों वास्ते भी। बच्चों इस तरह लग रहा सीगा कि वो घर विच कैद हो गए हैं, उन्होंने जेडे बाहर खेलते सीगे वो सिर्फ एक कमरे विच ही सीमित रह गए सीगे, ते उन्होंने सिर्फ एक टीचर नज़र आती सी वो भी ऑनलाइन क्लासों विच जिहड़ी सिर्फ उन्होंने पढ़ा रही है, अपना फेस दिखता सीगा टीचर का। बट डिस्पाइट दैट टीचर्स ने उस दौरान बहुत मेहनत की है ताकि बच्चों नू पूरी जिहड़ी नॉलेज है वो दिती जाए, असाइनमेंट्स दिते गए है, जूम क्लासेस लिया गया है,
ਅਤੇ ਹੋਰ ਵੀ ਉਹਨਾਂ ਨੂੰ ਜੋ ਜੋ ਮਟੀਰੀਅਲ ਚਾਹੀਦਾ ਸੀਗਾ ਉਹ ਸਾਰਾ ਬੱਚਿਆਂ ਨੂੰ ਔਨਲਾਈਨ ਪ੍ਰੋਵਾਈਡ ਕੀਤਾ ਗਿਆ ਹੈ। ਟੀਚਰਸ ਨੇ ਆਪਣੀ ਟੀਚਿੰਗ ਵੀਡੀਓਜ਼ ਬਣਾ ਕੇ ਬੱਚਿਆਂ ਨਾਲ ਸ਼ੇਅਰ ਕੀਤੀਆਂ ਹਨ ਅਤੇ ਉਹਦੇ ਬਾਅਦ ਵੀ ਬੱਚੇ ਬਹੁਤ ਸਟ੍ਰੈਸ ਵਿੱਚ ਸੀਗੇ। ਉਹਨਾਂ ਨੂੰ ਹਰ ਰੋਜ਼ ਉਹ ਇੱਕ ਤਰ੍ਹਾਂ ਦਾ ਲੈਕਚਰ ਦਿੰਦੀਆਂ ਸੀਗੀਆਂ, ਸਮਝਾਉਂਦੀਆਂ ਸੀਗੀਆਂ ਕਿ ਤੁਸੀਂ ਕਿਸ ਤਰ੍ਹਾਂ ਆਪਣੇ ਆਪ ਨੂੰ ਬਚਾਉਣਾ ਹੈਗਾ ਅਤੇ ਕਿਸ ਤਰ੍ਹਾਂ ਇਸ ਮੁਸੀਬਤ ਵਿੱਚੋਂ ਬਾਹਰ ਨਿਕਲਣਾ ਹੈਗਾ। ਅਤੇ ਉਹਦੇ ਬਾਅਦ ਜਦ ਬੱਚੇ ਸਕੂਲ ਆਏ ਉਹਨਾਂ ਨੂੰ ਸੰਭਾਲਣਾ ਥੋੜ੍ਹਾ ਚੈਲੰਜ ਬਣ ਗਿਆ ਸੀਗਾ, ਕਿਉਂਕਿ ਪੂਰਾ ਇੱਕ ਡੇਢ ਸਾਲ ਉਹ ਬੱਚੇ ਇੱਕ ਘਰ ਵਿੱਚ ਕੈਦ ਰਹੇ ਆ, ਇੱਕ ਤਰ੍ਹਾਂ ਦੇ ਕੈਦ ਹੀ ਰਹੇ ਆ, ਕਿਉਂਕਿ ਨਾ ਉਹ ਬਾਹਰ ਘੁੰਮਣ ਜਾ ਸਕਦੇ ਸੀਗੇ ਨਾ ਕਿੱਥੇ ਹੋਰ ਜਾ ਰਹੇ ਸੀਗੇ। ਜਦ ਉਹ ਬੱਚੇ ਸਕੂਲ ਆਏ ਉਹਨਾਂ ਨੂੰ ਸੰਭਾਲਣਾ ਵਾਜ਼ ਅ ਚੈਲੰਜ, ਔਰ ਸਾਡੇ ਟੀਚਰਸ ਨੇ ਬਹੁਤ ਵਧੀਆ ਤਰੀਕੇ ਨਾਲ ਉਹਨਾਂ ਬੱਚਿਆਂ ਨੂੰ ਸੰਭਾਲਿਆ, ਦੁਬਾਰਾ ਟਰੈਕ 'ਤੇ ਲੈ ਕੇ ਆਈਆਂ ਅਤੇ ਉਹਨਾਂ ਦੀ ਜੋ ਵੀ ਪ੍ਰੋਬਲਮ ਸੀਗੀਆਂ ਉਹਨਾਂ ਨੂੰ ਪਹਿਲੇ ਤੋਂ ਉਸ ਡਰ ਵਿੱਚੋਂ ਕੱਢਿਆ ਕਿ ਤੁਸੀਂ ਹੁਣ ਇੱਕ ਦੂਸਰੇ ਨਾਲ ਕਮਿਊਨੀਕੇਟ ਕਰ ਸਕਦੇ ਹੋ, ਇੱਕ ਦੂਸਰੇ ਨਾਲ ਗੱਲਬਾਤ ਕਰ ਸਕਦੇ ਹੋ, ਉਹਦੇ ਵਿੱਚੋਂ ਬਾਹਰ ਲੈ ਕੇ ਆਈਆਂ ਅਤੇ ਜੋ ਵੀ ਉਹਨਾਂ ਦੀ ਰਿਕੁਆਇਰਮੈਂਟ ਸੀਗੀਆਂ ਉਹ ਸਾਰੀਆਂ ਟੀਚਰਸ ਨੇ ਪੂਰੀਆਂ ਕੀਤੀਆਂ। ਮੈਮ ਸਕੂਲ ਦੇ ਵਿੱਚ ਬੱਚਿਆਂ ਨੂੰ ਕੀ ਕੀ ਫੈਸਿਲਿਟੀਆਂ ਮਿਲਦੀਆਂ ਹੈਗੀਆਂ ਨੇ? ਸਾਡੇ ਸਕੂਲ ਵਿੱਚ ਜਿੱਥੇ ਅਕੈਡਮਿਕ ਫੈਸਿਲਿਟੀਜ਼ ਪੂਰੀ ਹੈਗੀਆਂ, ਸਾਡੇ ਕੋਲ ਸਾਰੀ ਵੈਲ ਇਕਵਿਪਡ ਲੈਬਸ ਹੈਗੀਆਂ, ਉਹਦੇ ਨਾਲ ਹੀ ਅਸੀਂ ਸਪੋਰਟਸ ਫੈਸਿਲਿਟੀਜ਼ ਵੀ ਦਿੰਦੇ ਹਾਂ ਬੱਚਿਆਂ ਨੂੰ। ਸਾਡੇ ਕੋਲ ਇਨਡੋਰ ਗੇਮਸ ਹੈਗੀਆਂ, ਆਊਟਡੋਰ ਗੇਮਸ ਹੈਗੀਆਂ, ਵੀ ਹੈਵ ਟੇਬਲ ਟੈਨਿਸ, ਵੀ ਹੈਵ ਸਕੇਟਿੰਗ, ਹਾਕੀ, ਕ੍ਰਿਕਟ, ਵੀ ਹੈਵ ਆਲ ਦਾ ਫੈਸਿਲਿਟੀਜ਼ ਫੋਰ ਗੇਮਸ ਆਲਸੋ ਐਂਡ ਅਦਰ ਕੋ ਕਰਿਕੁਲਰ ਐਕਟੀਵਿਟੀਜ਼ ਆਲਸੋ। ਰੈਗੂਲਰਲੀ ਸਾਡੇ ਸਕੂਲ ਵਿੱਚ ਕੰਪੀਟੀਸ਼ਨਸ ਹੁੰਦੇ ਰਹਿੰਦੇ ਆ ਜਿਹਦੇ ਵਿੱਚ ਬੱਚੇ ਪਾਰਟੀਸਪੇਟ ਕਰਦੇ ਆ, ਦੂਸਰੇ ਸਕੂਲਾਂ ਦੇ ਕੰਪੀਟੀਸ਼ਨ ਹੁੰਦੇ ਰਹਿੰਦੇ ਆ, ਇੰਟਰ GHPS ਕੰਪੀਟੀਸ਼ਨ ਹੁੰਦੇ ਰਹਿੰਦੇ ਆ, ਹਰ ਕੰਪੀਟੀਸ਼ਨ ਵਿੱਚ ਸਾਡੇ ਬੱਚੇ ਜਿਹੜੇ ਹੈ ਉਹ ਵੱਧ ਚੜ੍ਹ ਕੇ ਹਿੱਸਾ ਲੈਂਦੇ ਆ। ਮੈਮ ਇੱਕ ਚੀਜ਼ ਹੋਰ ਪੁੱਛਣਾ ਚਾਹਾਂਗੇ ਆਪ ਜੀ ਤੋਂ, ਜਿਸ ਤਰ੍ਹਾਂ ਸਿੱਖ ਮਾਈਨੋਰਿਟੀ ਔਰ ਸਕੋਲਰਸ਼ਿਪ ਦੇ ਕੀ ਬੈਨੀਫਿਟਸ ਨੇ ਬੱਚਿਆਂ ਨੂੰ? ਸਿੱਖ ਮਾਈਨੋਰਿਟੀ ਦੇ ਬਹੁਤ ਬੈਨੀਫਿਟਸ ਹੈ ਸਾਡੇ ਬੱਚਿਆਂ ਨੂੰ। ਹਰ ਬੱਚੇ ਨੂੰ ਅਸੀਂ ਇਨਕਰੇਜ ਕਰਦੇ ਹਾਂ ਕਿ ਉਹ ਆਪਣੇ ਆਪ ਨੂੰ ਇਹਨਾਂ ਬੈਨੀਫਿਟਸ ਵਾਸਤੇ ਇਹਦਾ ਉਹ ਬੈਨੀਫਿਟ ਲੈਣ, ਤਾਂ ਕਿ ਜੋ ਵੀ ਹੈ ਉਹਨਾਂ ਦੀ ਫੀਸ ਜਿਹੜੀ ਸੈਂਟਰਲ ਗਵਰਨਮੈਂਟ ਤੋਂ ਜਾਂ ਸਟੇਟ ਗਵਰਨਮੈਂਟ ਤੋਂ ਰਿਮਬਰਸ ਹੋ ਜਾਂਦੀ ਹੈ। ਮਾਈਨੋਰਿਟੀ ਸੈੱਲ ਹੈ ਸਾਡਾ DSGMC ਵਿੱਚ। ਉਹਦੇ ਇਲਾਵਾ ਜਿਹੜਾ ਵੀ ਕੋਈ ਮਾਈਨੋਰਿਟੀ ਵਾਸਤੇ ਟ੍ਰੇਨਿੰਗ ਹੈਗੀ ਹੈ, ਪੇਰੈਂਟਸ ਨੂੰ ਸਮਝਾਉਣਾ, ਫੋਰਮ ਕਿਸ ਤਰ੍ਹਾਂ ਭਰਨਾ, ਉਹ ਸਾਰੀ ਫੈਸਿਲਿਟੀਜ਼ ਅਸੀਂ ਦਿੰਦੇ ਹਾਂ ਬੱਚਿਆਂ ਨੂੰ। ਔਰ ਉਹ ਲੀਗਲ ਸਾਡਾ ਮਾਈਨੋਰਿਟੀ ਸੈੱਲ ਤੋਂ ਉਹ ਆ ਕੇ ਸਾਰਾ ਕੁਝ ਦੱਸਦੇ ਹੈਗੇ ਹਾਂ ਬੱਚਿਆਂ ਨੂੰ, ਅਤੇ ਉਹਦਾ ਬਹੁਤ ਬੈਨੀਫਿਟ ਹੈ। ਜਿਹੜੇ ਪੇਰੈਂਟ ਅਫੋਰਡ ਨਹੀਂ ਕਰ ਸਕਦੇ ਉਹਨਾਂ ਨੂੰ ਵੀ ਅਸੀਂ ਕਹਾਂਗੇ ਕਿ ਅਗਰ ਕੁਛ ਨੌਲੇਜ ਚਾਹੀਦੀ ਹੈ ਤਾਂ ਗੁਰਦੁਆਰੇ ਜਾ ਕੇ ਮਾਈਨੋਰਿਟੀ ਸੈੱਲ ਤੋਂ ਇਹਦੀ ਗਾਈਡੈਂਸ ਲਓ ਜਾਂ ਸਕੂਲ ਆ ਕੇ ਇਹਦੀ ਗਾਈਡੈਂਸ ਲਓ। ਥੈਂਕ ਯੂ ਮੈਮ, ਆਪ ਜੀ ਨਾਲ ਮਿਲ ਕੇ ਬਹੁਤ ਅੱਛਾ ਲੱਗਿਆ, ਬਹੁਤ ਅੱਛੇ ਤਰੀਕੇ ਨਾਲ ਤੁਸੀਂ ਸਕੂਲ ਨੂੰ ਚਲਾ ਰਹੇ ਹੋ ਔਰ ਸਪੋਰਟ ਕਰ ਰਹੇ ਹੋ ਬੱਚਿਆਂ ਵਾਲਿਆਂ ਨੂੰ। ਥੈਂਕ ਯੂ ਮੈਮ। ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਆਏ ਹੈਗੇ ਹਾਂ ਮਿਊਜ਼ਿਕ ਟੀਚਰ ਕੋ ਗੁਰਹਰਕ੍ਰਿਸ਼ਨ ਪਬਲਿਕ ਸਕੂਲ ਫਤਿਹਨਗਰ ਦੀ ਬ੍ਰਾਂਚ ਵਿੱਚ। ਆਓ ਅੱਜ ਅਸੀਂ ਮੈਮ ਨੂੰ ਪੁੱਛਦੇ ਹੈਗੇ ਹਾਂ ਕਿ ਬੱਚਿਆਂ ਨੂੰ ਕਿਸ ਤਰੀਕੇ ਨਾਲ ਮਿਊਜ਼ਿਕ ਦੇ ਵਿੱਚ ਕੀ ਸਿਖਾਉਂਦੇ ਹਨ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ। ਆਪ ਜੀ ਦਾ ਨਾਮ? ਮੈਮ ਮੇਰਾ ਨਾਮ ਮਿਸਿਸ ਮਨਜੀਤ ਕੌਰ। ਮਨਜੀਤ ਮੈਮ, ਆਪ ਜੀ ਦਾ ਬੈਕਗਰਾਊਂਡ ਕੀ ਹੈਗਾ? ਮੈਂ ਮਿਊਜ਼ਿਕ ਟੀਚਰ ਹਾਂ, ਮੈਂ MA ਮਿਊਜ਼ਿਕ ਕੀਤੀ ਹੋਈ ਹੈ, ਗੁਰਮਤਿ ਸੰਗੀਤ ਦੇ ਵਿੱਚ ਵੀ ਡਿਪਲੋਮਾ ਗੁਰਮਤਿ ਸੰਗੀਤ ਕੀਤਾ ਹੋਇਆ, ਨਾਲ ਹੀ ਨਾਲ ਤਬਲੇ ਦੇ ਵਿੱਚ ਮੈਂ ਇੰਸਟਰੂਮੈਂਟਲ ਜੋ ਹੈ ਉਹ ਵੀ ਕੀਤਾ ਹੋਇਆ ਹੈ। ਔਰ ਇਸ ਸਕੂਲ ਦੇ ਵਿੱਚ ਮੈਨੂੰ 20 ਈਅਰਸ ਹੋ ਚੁੱਕੇ ਨੇ। ਮੈਂ ਪਹਿਲਾਂ ਹਰਗੋਬਿੰਦ ਇਨਕਲੇਵ ਸੀ, ਉਦੋਂ ਟ੍ਰਾਂਸਫਰ ਹੋ ਕੇ ਮੈਂ ਹੁਣ ਆਈ ਹਾਂ ਇਸ ਸਕੂਲ 'ਚ। ਆਲਮੋਸਟ ਮੈਨੂੰ ਇੱਕ ਸਾਲ ਇੱਥੇ ਹੋ ਗਿਆ ਔਰ 19 ਸਾਲ ਮੈਨੂੰ GHPS ਹਰਗੋਬਿੰਦ ਇਨਕਲੇਵ ਵਿੱਚ ਹੋ ਚੁੱਕੇ ਨੇ। ਮੈਂ 2003 ਦੀ ਜੁਆਇਨਿੰਗ ਹੈ ਮੇਰੀ। ਮੈਮ ਕੀ ਫੈਸਿਲਿਟੀਆਂ ਦਿੰਦੇ ਹੈਗੇ ਮਿਊਜ਼ਿਕ ਲਾਈਨ ਦੇ ਵਿੱਚ ਤੁਸੀਂ ਬੱਚਿਆਂ ਨੂੰ? ਦੇਖੋ, ਜੋ ਸਾਡਾ GHPS ਹੈ ਉਹ ਮੇਨ ਸਾਡਾ ਗੁਰਬਾਣੀ ਦੇ ਹੈਗਾ, ਅਤੇ ਜਿੱਦਾਂ ਸਵੇਰੇ ਅਸੈਂਬਲੀ ਤੋਂ ਸਟਾਰਟ ਹੁੰਦਾ ਹੈ ਅਤੇ ਸ਼ਬਦ, ਅਰਦਾਸ, ਵਾਕ, ਔਰ ਉਹਦੇ ਬਾਅਦ ਜੋ ਸਾਡੇ ਸਿੱਖ ਸਕੂਲਾਂ ਦੇ ਕੀਰਤਨ ਕੰਪੀਟੀਸ਼ਨਸ ਹੁੰਦੇ ਨੇ ਉਹ ਰਾਗਾਂ 'ਤੇ ਆਧਾਰਿਤ ਹੁੰਦੇ ਨੇ, ਅਤੇ ਬੱਚਿਆਂ ਨੂੰ ਮੇਨ ਰਾਗਾਂ ਦੀ ਸਿਖਲਾਈ ਦਿੱਤੀ ਜਾਂਦੀ ਹੈ। ਉਹ ਤੋਂ ਇਲਾਵਾ ਜ਼ੋਨਲ ਕੰਪੀਟੀਸ਼ਨ ਹੁੰਦੇ ਨੇ, ਕਵਾਲੀ, ਫੋਕ ਸੌਂਗ, ਪੈਟਰੀਓਟਿਕ ਸੌਂਗ, ਇੰਸਟਰੂਮੈਂਟਲ ਸੌਂਗ, ਆਰਕੈਸਟਰਾ, ਅਤੇ ਇਹ ਸਾਰੀ ਚੀਜ਼ਾਂ ਇੱਥੇ ਸਿਖਾਈਆਂ ਜਾਂਦੀਆਂ ਨੇ ਬੱਚਿਆਂ ਨੂੰ।
और बहुत माण ਹੁੰਦਾ ਹੈ ਕਹਿੰਦੇ ਹੋਏ ਕਿ ਸਾਡੇ ਸਾਰੇ GHPS ਦੇ ਜਿੰਨੇ ਵੀ ਬੱਚੇ ਨੇ ਬਹੁਤ ਪ੍ਰਾਈਜ਼ ਵਿਨ ਕਰਕੇ ਆਉਂਦੇ ਨੇ। ਮੈਂ ਦੂਜੇ ਸਕੂਲਾਂ ਦਾ ਵੀ ਸੁਣਦੀ ਹਾਂ, ਲੇਕਿਨ ਬਹੁਤ ਮਾਣ ਇਸ ਗੱਲ ਦਾ ਹੁੰਦਾ ਕਿ ਸਾਡੇ ਬੱਚਿਆਂ ਦਾ ਕੀਰਤਨ ਸਭ ਤੋਂ ਬੈਸਟ ਹੁੰਦਾ ਹੈ। ਔਰ ਸਪੈਸ਼ਲੀ ਤਾਰੀਫ ਸੁਣਦੀ ਹਾਂ ਕਿ GHPS ਦੇ ਬੱਚੇ ਜਿਹੜੇ ਨੇ ਜਿਹੜਾ ਕਲਾਸੀਕਲ ਵਿੱਚ ਗਾਉਂਦੇ ਨੇ ਉਹ ਬਹੁਤ ਬੈਸਟ ਗਾਉਂਦੇ ਨੇ। ਮੈਂ ਇੱਕ ਕੁਐਸਚਨ ਹੋਰ ਪੁੱਛਣਾ ਚਾਹਾਂਗੀ, 2 ਈਅਰ ਕੋਵਿਡ ਤੋਂ ਆਫਟਰ ਔਰ ਬਿਫੋਰ ਬੱਚਿਆਂ ਦੇ ਰਿਜ਼ਲਟ, ਪਰਸੈਂਟੇਜ, ਏਜ ਔਰ ਕੀ ਸਟੂਡੈਂਟ ਦਾ ਸਟਰਗਲ ਰਿਹਾ ਹੈ? ਦੇਖੋ, ਕੋਵਿਡ ਤੋਂ ਪਹਿਲਾਂ ਬੱਚਿਆਂ ਦਾ ਇੱਕ ਟੈਂਪੋ ਸੀ ਜੋ ਬਹੁਤ ਕੰਟੀਨਿਊ ਚੱਲਦਾ ਰਿਹਾ। ਕੋਵਿਡ ਦੇ ਵਿੱਚ ਔਨਲਾਈਨ ਵਿੱਚ ਥੋੜ੍ਹਾ ਜਿਹਾ ਬੱਚੇ ਨਹੀਂ ਸਿੱਖ ਪਾਏ ਇੰਨਾ ਜ਼ਿਆਦਾ, ਲੇਕਿਨ ਜਿੱਦਾਂ ਹੀ ਬੱਚਿਆਂ ਨੇ ਆਫਟਰ ਕੋਵਿਡ ਸਕੂਲ ਜੁਆਇਨ ਕੀਤਾ, ਬਹੁਤ ਖੁਸ਼ੀ ਨਾਲ ਇਹ ਗੱਲ ਕਹਿ ਰਹੀ ਹਾਂ ਕਿ ਵਿਦਇਨ ਆ 1 ਮੰਥ ਬੱਚਿਆਂ ਨੇ ਵਾਪਸ ਦੁਬਾਰਾ ਰਿਕਵਰ ਕਰ ਲਿਆ। ਔਰ ਇਸ ਸਾਲ ਬੱਚਿਆਂ ਨੇ ਬਹੁਤ ਪ੍ਰਾਈਜ਼ ਵਿਨ ਕਰਾਏ, ਮਾਤਾ ਸੁੰਦਰੀ ਤੋਂ, ਗੁਰੂ ਨਾਨਕ ਪਬਲਿਕ ਸਕੂਲ ਤੋਂ ਔਰ ਮਾਤਾ ਗੁਜਰੀ ਪਬਲਿਕ ਸਕੂਲ ਤੋਂ, ਹਰ ਸਕੂਲ ਤੋਂ ਬੱਚੇ ਫਸਟ, ਸੈਕਿੰਡ, ਥਰਡ ਪ੍ਰਾਈਜ਼ ਲੈ ਕੇ ਆਏ ਨੇ। ਇੰਸਟਰੂਮੈਂਟਲ ਵਿੱਚ ਵੀ ਬੈਸਟ ਤਬਲਾ ਪਲੇਅਰ ਜੋ ਹੈ GHPS ਫਤਿਹਨਗਰ ਨੂੰ ਮਿਲਿਆ ਹੈ। ਔਰ ਇਸ ਤੋਂ ਇਲਾਵਾ ਜ਼ੋਨਲ ਵਿੱਚ ਗਿੱਧਾ, ਭੰਗੜਾ ਇਹ ਸਾਰੇ ਬੱਚੇ ਲੈ ਕੇ ਆਏ। ਸਟੇਟ ਲੈਵਲ 'ਤੇ ਸਾਡਾ ਤਬਲਾ ਪਲੇਅਰ ਬੱਚਾ ਹੈ ਜਸਪ੍ਰੀਤ ਸਿੰਘ, ਹੋ ਗਿਆ ਹੈ ਅਤੇ ਵਿਦਇਨ ਆ 1 ਮੰਥ ਵਿੱਚ ਬੱਚਿਆਂ ਨੇ ਸਭ ਰਿਕਵਰ ਕਰ ਲਿਆ ਸੀ। ਮਿਊਜ਼ਿਕ ਵਿੱਚ ਕੋਈ ਵੀ ਮੈਂ ਬੈਕ ਨਹੀਂ ਕਹਾਂਗੀ, ਬਹੁਤ ਅੱਛਾ ਰਿਕਵਰ ਕੀਤਾ ਬੱਚਿਆਂ ਨੇ। ਤੁਸੀਂ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ? ਮੈਂ ਸੰਗਤ ਨੂੰ ਸਿਰਫ ਇਹ ਕਹਿਣਾ ਚਾਹਾਂਗੀ ਦਿਲੋਂ ਕਿ ਬੱਚੇ ਜਦ GHPS 'ਚ ਪੜ੍ਹਦੇ ਨੇ ਅਤੇ ਉਹਨਾਂ ਨੂੰ ਇੱਕ ਤਾਂ ਗੁਰਬਾਣੀ ਦੇ ਨਾਲ ਜੋੜਿਆ ਜਾਂਦਾ ਹੈ, ਔਰ ਜੋ ਸਿੱਖ ਬੱਚੇ ਨੇ ਉਹ ਸਾਡੇ ਸਿੱਖੀ ਇਨਵਾਇਰਮੈਂਟ ਸਿੱਖ ਲੈਂਦੇ ਨੇ ਸਭ ਤੋਂ ਪਹਿਲਾਂ। ਅਤੇ ਮੈਂ ਸਭ ਨੂੰ ਜ਼ਰੂਰ ਕਹਾਂਗੀ ਕਿ ਸਿੱਖ ਸਕੂਲਾਂ ਵਿੱਚ, GHPS ਸਕੂਲ ਵਿੱਚ ਹੀ ਬੱਚਿਆਂ ਦਾ ਐਡਮਿਸ਼ਨ ਕਰਵਾਓ, ਤਾਂ ਕਿ ਬੱਚਾ ਇੱਕ ਸੰਸਕਾਰੀ ਬੱਚਾ ਬਣੇ। ਕਿਉਂਕਿ ਜੋ ਅਸੀਂ ਐਜੂਕੇਸ਼ਨ ਦਿੰਦੇ ਹਾਂ ਬੱਚਿਆਂ ਨੂੰ, ਸਿਰਫ ਕਿਤਾਬੀ ਔਰ ਨੈੱਟ ਤੱਕ ਹੀ ਸੀਮਿਤ ਰਹਿ ਗਈ ਹੈ। ਜੋ ਇੱਕ ਸੰਸਕਾਰ ਨੇ ਜੋ ਅਸੀਂ ਬੱਚਿਆਂ ਨੂੰ ਸਿਖਾਉਣਾ ਕਿ ਵੱਡਿਆਂ ਦਾ ਅਸੀਂ ਸਤਿਕਾਰ ਕਰਨਾ ਹੈ, ਮਾਤਾ ਪਿਤਾ ਦਾ ਸਤਿਕਾਰ ਕਰਨਾ ਹੈ, ਅਤੇ ਉਹ ਹੌਸਲਾ ਔਰ ਉਹ ਸਭ ਚੀਜ਼ਾਂ, ਉਹ ਜਜ਼ਬਾ ਤਦ ਹੀ ਆਏਗਾ ਜਦ ਬੱਚਾ ਗੁਰਬਾਣੀ ਦੇ ਨਾਲ ਜੁੜੇਗਾ। ਅਤੇ ਮੈਂ ਇਹੀ ਅਪੀਲ ਕਰਾਂਗੀ ਸੰਗਤ ਨੂੰ ਕਿ ਬੱਚਿਆਂ ਨੂੰ ਗੁਰਬਾਣੀ ਦੇ ਨਾਲ ਜੋੜੋ, ਔਰ GHPS ਦਾ ਮੋਟੋ ਹੀ ਹੈ ਵਿੱਦਿਆ ਵਿਚਾਰੇ ਤਾਂ ਪਰਉਪਕਾਰੀ, ਅਤੇ ਗੁਰਬਾਣੀ ਦੇ ਨਾਲ ਬੱਚਾ ਜਦੋਂ ਅੱਗੇ ਵੱਧਦਾ ਹੈ ਅਤੇ ਉਹ ਸ਼ਿਖਰ 'ਤੇ ਪਹੁੰਚਦਾ ਹੈ, ਇਹ ਮੇਰਾ ਮੰਨਣਾ ਹੈ। ਬਹੁਤ ਬਹੁਤ ਧੰਨਵਾਦ, ਬਹੁਤ ਵਧੀਆ ਲੱਗਿਆ ਆਪ ਜੀ ਨੂੰ ਮਿਲ ਕੇ। ਆਪ ਬੱਚਾ ਜੀ ਨੂੰ ਬਹੁਤ ਵਧੀਆ ਸਿਖਾ ਰਹੇ ਹੋ ਮਿਊਜ਼ਿਕ ਦਾ, ਬਹੁਤ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ ਬੇਟਾ ਜੀ। ਸਤਿ ਸ਼੍ਰੀ ਅਕਾਲ ਜੀ। ਆਪ ਜੀ ਦਾ ਨਾਮ ਬੇਟਾ? ਰਸਨਪ੍ਰੀਤ ਕੌਰ। ਰਸਨ ਜੀ, ਆਪ ਕਿਹੜੇ ਸਕੂਲ 'ਚੋਂ ਬੇਟਾ? ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਫਤਿਹਨਗਰ। ਬੇਟਾ ਜੀ, ਆਪ ਕਿਹੜੀ ਕਲਾਸ 'ਚ ਹੈਗੇ ਹੋ? 10th ਕਲਾਸ ਵਿੱਚ। ਬੇਟਾ, ਹੁਣ ਤੁਸੀਂ ਇਹ ਮਿਊਜ਼ਿਕ 'ਚ ਕੀ ਸਿੱਖ ਰਹੇ ਹੈਗੇ ਹੋ? ਸਾਨੂੰ ਮੈਮ ਨੇ ਜੈ ਜਵੰਤੀ ਰਾਗ ਵਿੱਚ ਸ਼੍ਰੀ ਗ੍ਰੰਥ ਸਾਹਿਬ ਜੀ ਤੋਂ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ ਬਾਣੀ ਰੇ ਮਨ ਕੌਣ ਕਥ ਹੋਏ ਤੇਰੀ ਸ਼ਬਦ ਕਰਵਾਇਆ ਹੈ। ਵੈਰੀ ਗੁੱਡ। ਆਪ ਜੀ ਨੂੰ ਟੀਚਰਸ ਦਾ ਕਿੰਨਾ ਸਪੋਰਟ ਮਿਲਦਾ ਬੇਟਾ ਜੀ? ਟੀਚਰ ਸਾਨੂੰ ਬਹੁਤ ਸਪੋਰਟ ਕਰਦੇ ਹੈ, ਇੰਡੀਵਿਜੁਅਲੀ ਹਰ ਬੱਚੇ ਨੂੰ ਤਿਆਰ ਕਰਾਉਂਦੇ, ਚੰਗੀ ਤਰ੍ਹਾਂ ਉਹਨਾਂ ਨੂੰ ਅੱਗੇ ਪ੍ਰੋਤਸਾਹਿਤ ਕਰਦੇ ਨੇ, ਉਹਨਾਂ ਨੂੰ ਇਨਕਰੇਜ ਕਰਦੇ ਨੇ। ਥੈਂਕ ਯੂ ਬੇਟਾ ਜੀ। ਸਤਿ ਸ਼੍ਰੀ ਅਕਾਲ ਬੇਟਾ ਜੀ। ਸਤਿ ਸ਼੍ਰੀ ਅਕਾਲ। ਕੀ ਨਾਮ ਹੈ ਆਪ ਜੀ ਦਾ ਬੇਟਾ? ਰੌਣਕ ਸਿੰਘ। ਕਿਹੜੇ ਸਕੂਲ 'ਚੋਂ? ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਫਤਿਹਨਗਰ। ਆਪ ਜੀ ਕਲਾਸ ਕਿਹੜੀ ਹੈ ਆਪ ਜੀ ਦੀ? ਮੇਰੀ 11th ਕਲਾਸ ਹੈ। ਅਤੇ ਬੇਟਾ ਜੀ, ਤੁਸੀਂ ਕੀ ਸਿੱਖ ਰਹੇ ਹੋ ਮਿਊਜ਼ਿਕ 'ਚ? ਮੈਂ ਐਕਚੁਅਲੀ ਤਬਲਾ ਸਿੱਖਿਆ, ਮੈਂ ਸਕੂਲ ਕੋਲੋਂ, ਮੈਂ 2nd ਤੋਂ ਸਕੂਲ 'ਚ ਪੜ੍ਹ ਰਿਹਾ ਅਤੇ ਮੈਂ ਸ਼ੁਰੂ ਤੋਂ ਹੀ ਤਬਲਾ ਸਿੱਖਿਆ ਸਕੂਲ 'ਚ, ਨਵੇਂ ਟੀਚਰਾਂ ਸਕੂਲੋਂ ਮੈਂ ਐਕਸਪੀਰੀਅੰਸ ਬਹੁਤ ਜ਼ਿਆਦਾ ਲਿੱਤਾ ਅਤੇ ਕਈ ਪ੍ਰਾਈਜ਼ ਵੀ ਜਿੱਤੇ ਨੇ। ਮੈਂ ਬੈਸਟ ਪਲੇਅਰ ਤਬਲਾ ਅਵਾਰਡ ਵੀ ਮੈਂ ਇਸੀ ਸਕੂਲ ਤੋਂ ਪ੍ਰਾਪਤ ਕੀਤਾ ਅਤੇ ਟੀਚਰ ਦਾ ਕਾਫੀ ਸਪੋਰਟ ਹੈ ਅਤੇ ਮਿਊਜ਼ਿਕ 'ਚ ਬਹੁਤ ਜ਼ਿਆਦਾ ਹੀ ਸਪੋਰਟ ਹੈ ਸਕੂਲ ਦਾ ਵੀ, ਪ੍ਰਿੰਸੀਪਲ ਮੈਮ ਦਾ ਵੀ, ਅਤੇ ਅੱਗੇ ਵਧਣ ਲਈ ਵੀ ਬਹੁਤ ਜ਼ਿਆਦਾ ਪ੍ਰੈਕਟਿਸ ਵੀ ਹੁੰਦੀ ਹੈ ਸਕੂਲ 'ਚ, ਕੰਪਟੀਸ਼ਨ ਵੀ ਬਹੁਤ ਜ਼ਿਆਦਾ ਹੁੰਦੇ ਨੇ। ਕਿੰਨੇ ਟਾਈਮ ਤੋਂ ਸਿੱਖ ਰਹੇ ਹੋ ਬੇਟਾ ਤੁਸੀਂ ਤਬਲਾ? ਮੈਨੂੰ 8 ਸਾਲ ਹੋ ਗਏ ਨੇ, 8-9 ਸਾਲ। ਕਿੰਨਾ ਟੀਚਰਸ ਦਾ ਸਪੋਰਟ ਮਿਲਦਾ ਹੈ ਮਿਊਜ਼ਿਕ ਲਾਈਨ 'ਚ? ਟੀਚਰਸ ਦਾ ਤਾਂ ਬਹੁਤ ਜ਼ਿਆਦਾ ਸਪੋਰਟ ਹੈ, ਸਾਰੀ ਬ੍ਰਾਂਚਸ ਦਾ ਵੀ, ਜਿੰਨੀ ਵੀ ਮਿਊਜ਼ਿਕ ਟੀਚਰਸ ਨੇ ਸਾਰੇ ਬਹੁਤ ਸਪੋਰਟ ਕਰਦੇ ਨੇ। ਇਹ ਨਹੀਂ ਦੇਖਦੇ ਕੋਈ ਦੂਜੀ ਬ੍ਰਾਂਚ ਦਾ, ਨਹੀਂ, ਸਭ ਨੂੰ ਇਕੁਅਲੀ ਰੱਖ ਕੇ ਸਾਰਿਆਂ ਦਾ ਸਪੋਰਟ ਕਰਦੇ ਨੇ ਉਹ। ਸਕੂਲ ਵਿੱਚ ਤੁਹਾਨੂੰ ਕੀ ਫੈਸਿਲਿਟੀਆਂ ਮਿਲਦੀਆਂ? ਔਰ ਸਕੂਲ ਵਿੱਚ ਸਾਨੂੰ ਸਾਰੇ ਇੰਸਟਰੂਮੈਂਟਸ ਮਿਲਦੇ ਨੇ, ਜੇ ਤਬਲਾ ਕੋਈ ਜਾਂ ਇੰਸਟਰੂਮੈਂਟ ਕੋਈ ਖਰਾਬ ਹੋ ਗਿਆ ਤਾਂ ਉਹ ਵੀ ਜਲਦੀ ਰਿਪੇਅਰ ਹੋ ਕੇ ਆ ਜਾਂਦਾ ਹੈ, ਅਤੇ ਸਿਤਾਰ ਵਗੈਰਾ ਸਾਰੇ ਸਾਡੇ ਕੋਲ, ਤੰਤੀ ਸਾਜ਼ ਵੀ ਸਾਰੇ ਸਾਨੂੰ ਮਿਲਦੇ ਨੇ। ਮਿਊਜ਼ਿਕ ਤੋਂ ਇਲਾਵਾ ਅਦਰ ਕੀ ਫੈਸਿਲਿਟੀਆਂ ਮਿਲਦੀਆਂ? ਮਿਊਜ਼ਿਕ ਤੋਂ ਇਲਾਵਾ ਸਾਡੇ, ਜਿੱਦਾਂ ਮੈਂ ਸਾਇੰਸ ਦਾ ਸਟੂਡੈਂਟ ਹਾਂ ਅਤੇ ਫਿਜਿਕਸ ਲੈਬ 'ਚ, ਕੈਮਿਸਟਰੀ ਲੈਬ 'ਚ ਸਾਰੀਆਂ ਹੀ ਪ੍ਰੈਕਟੀਕਲਸ ਸਾਨੂੰ ਵਧੀਆ ਤਰ੍ਹਾਂ ਕਰਾਏ ਜਾਂਦੇ ਨੇ, ਅਤੇ ਵੈਰੀ ਮੈਮ ਵੀ ਸਾਡੇ ਬਹੁਤ ਜ਼ਿਆਦਾ ਐਕਸਪੀਰੀਅੰਸ ਨੇ ਅਤੇ ਸਾਨੂੰ ਬਾਹਰਲੀਆਂ ਚੀਜ਼ਾਂ ਵੀ ਦੱਸਦੇ ਨੇ ਅਤੇ ਜਿਹੜੀ ਡੇਲੀ ਲਾਈਫ 'ਚ ਯੂਜ਼ ਹੁੰਦੀਆਂ ਨੇ ਫਿਜਿਕਸ ਵੀ ਜਾਂ ਕੈਮਿਸਟਰੀ, ਉਹ ਵੀ ਸਾਰੇ ਦੱਸਦੇ ਨੇ ਸਾਨੂੰ।
थैंक यू बेटा जी। ਸਤਿ ਸ਼੍ਰੀ ਅਕਾਲ ਜੀ, ਅਸੀਂ ਆਏ ਹੈਗੇ ਹਾਂ ਕੈਮਿਸਟਰੀ ਲੈਬ ਦੇ ਵਿੱਚ, ਜਿੱਥੇ ਪ੍ਰੀਤੀ ਭਟਨਾਕਰ ਮੈਮ ਨੇ ਜੋ ਬੱਚਿਆਂ ਨੂੰ ਫਿਜ਼ਿਕ ਕੈਮਿਸਟਰੀ ਕਰਵਾਉਂਦੇ ਹੈਗੇ ਨੇ, ਅਤੇ ਉਹ ਇਹਨਾਂ ਤੋਂ ਜਾਣਦੇ ਹੈਗੇ ਹਾਂ ਕਿ ਬੱਚਿਆਂ ਨੂੰ ਕਿਸ ਤਰੀਕੇ ਨਾਲ ਕਰਵਾ ਰਹੇ ਹੈਗੇ ਨੇ। ਮੈਮ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਮੈਮ। ਆਪ ਜੀ ਦਾ ਨਾਮ? ਪ੍ਰੀਤੀ ਭਟਨਾਕਰ। ਮੈਮ ਆਪ ਜੀ ਦਾ ਬੈਕਗ੍ਰਾਊਂਡ ਕੀ ਹੈ? ਹਮਨੇ ਕਰੀ ਹੈ ਇਲਾਹਾਬਾਦ ਯੂਨੀਵਰਸਿਟੀ ਸੇ PhD ਇਨ ਕੈਮਿਸਟਰੀ ਐਂਡ BEd ਕਰਾ ਹੁਆ ਹੈ। और इस स्कूल में आई एम सिंस 1992, सो यहीं पे तब से केमिस्ट्री का ही ले रहे हैं। मैम आप कौन कौन सी क्लास को केमिस्ट्री करवाते हैं? हम केमिस्ट्री थ्योरी पढ़ाते हैं 10th, 11th, 12th एंड प्रैक्टिकल 9th onwards, 9th to 12th प्रैक्टिकल्स एंड 10th, 11th, 12th थ्योरी। मैम क्या क्या फैसिलिटी दे रहे हैं आप बच्चों को? देखो बच्चों को हम लोग ने पूरी फैसिलिटी दे रखी है। एक्टिविटी बेस्ड लर्निंग एज़ पर CBSE लेटेस्ट नॉर्म्स एक्टिविटी बेस्ड लर्निंग करा रहे हैं। इनको स्मॉल एक्टिविटीज़ के थ्रू समझाते हैं, यानी कि सिर्फ थ्योरी पढ़ा रहे हैं, और कुछ ऐसी एक्टिविटीज़ दी हैं जो घर से भी बच्चे करके समझ सकते हैं। लाइक अभी हमने कराया है कि पेपर को रिसाइकिल कैसे करके प्लांटेबल पेपर बनाना, रंगोली के कलर्स बनाना, ऑर्गेनिक कलर्स बनाना, और इस टाइप के सारे मेडिसिनल प्लांट्स के बारे में समझाना। तो इस तरह की सारी एक्टिविटीज़, और जो इनको पढ़ाते भी हैं वो सिर्फ थ्योरी लर्निंग वाला रटने वाला काम नहीं कराते, इनको समझा के डेली लाइफ के एग्जांपल्स दे के एंड व्हाट इज़ द यूज़ ऑफ साइंस इन डेली लाइफ, तो वो भी इनको साथ में गाइड करते रहते हैं कि साइंस का तो बच्चों के माइंड में ही आता है ना, साइंस पढ़ने का फ़ायदा क्या है, तो वो साइंस को डेली लाइफ से कैसे कोरिलेट करेंगे, उसके क्या फ़ायदे हैं, कैसे यूज़ कर सकते हैं। इवन स्मॉल चीज़ें, घर में हल्दी यूज़ करते हैं उसका क्या यूज़ है, और प्लस स्टेन रिमूवर्स बनवाए हैं इनसे, और कोविड के समय इन लोगों से हम लोगों ने वो भी बनवाया था सैनिटाइजर्स वगैरह घर पे बनाने के लिए घर के सामान से। तो इस तरह की स्मॉल, जस्ट टू मेक साइंस इंटरेस्टिंग, थोड़ा बच्चों को पढ़ने में इंटरेस्ट आ जाए। और फैसिलिटीज़ सब देख रहे हैं, सारी फैसिलिटीज़ हैं जितना CBSE के हिसाब से नॉर्म्स के हिसाब से हैं, सारे अप टू डेटेड हैं। जैसे आप बहुत यहाँ पर पुराने टीचर हैं, तो जानना चाहूँगी 2 ईयर आफ्टर और 2 ईयर बिफोर कोविड में बच्चों का क्या स्ट्रगल रहा और बच्चों की परसेंटेज पे क्या फ़र्क पड़ा? एक्चुअली कोविड के समय थोड़ा सा बच्चे ऑफलाइन से ऑनलाइन आने में थोड़ी प्रॉब्लम आई थी बच्चों को, जो एकदम से पहले ऑफलाइन चल रहे थे और एकदम से ऑनलाइन, एक तो टीचर्स भी इतने अपडेटेड नहीं थे ऑनलाइन मेथड से, प्लस बच्चों को नहीं था, तो वो थोड़ी सी स्ट्रगल हुई थी फॉर फ्यू मंथ्स। उसके बाद बच्चे यूज टू हो गए थे, एंड नेचुरली जब 1-to-1 इंटरेक्शन नहीं था तो थोड़ा रिजल्ट में फ़र्क पड़ा था कि इतना आप ऑनलाइन कर रहे हैं तो कितना भी फ़ोन पे कर लो, पर बीइंग अ साइंस सब्जेक्ट 1-to-1 इंटरेक्शन समझाना बहुत ज़रूरी था। तो वो थोड़ी सी प्रॉब्लम आई थी कोविड के समय में, थोड़ी क्या इन्फेक्ट काफ़ी आई थी जिससे बच्चों काफ़ी लैग कर गए थे। तो कोविड के बाद जब आए हैं तो थोड़ा एक्स्ट्रा एक्टिविटीज़ करानी पड़ी, एक्स्ट्रा टाइम देना पड़ा उनको, वो जो लैब था उसको कवर अप करने के लिए हम लोग को। बट ठीक है, अब बच्चे यूज टू हो गए हैं और अब वो कवर अप कर गया है, पर शुरू में थोड़ी स्ट्रगल करनी पड़ी थी बच्चों को भी और टीचर्स को भी करके उसमें। थैंक यू सो मच मैम, आपसे मिलकर बहुत अच्छा लगा। आप बच्चों को बहुत अच्छे से सपोर्ट कर रहे हैं। थैंक यू। ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਆਏ ਹੈਗੇ ਹਾਂ ਸਾਇੰਸ ਦੀ ਟੀਚਰ ਕੋ, ਤਾਜਪ੍ਰੀਤ ਜੀ ਕੋ। ਅੱਜ ਪੁੱਛਦੇ ਹਾਂ ਉਹਨਾਂ ਕੋ ਕਿ ਸਾਇੰਸ 'ਚ ਬੱਚਿਆਂ ਨੂੰ ਕੀ ਕਰਵਾਉਂਦੇ ਹੈਗੇ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ। ਮੈਮ ਆਪ ਜੀ ਦਾ ਨਾਮ? ਤਾਜਪ੍ਰੀਤ। ਮੈਮ ਆਪ ਜੀ ਦਾ ਬੈਕਗ੍ਰਾਊਂਡ ਕੀ ਹੈ? ਮੈਂ TGT ਸਾਇੰਸ ਹੈਗੀ ਹਾਂ, BSc BEd ਕੀਤਾ ਹੋਇਆ,
हाँ जी, बच्चों नू साइंस पढ़ा रहे हैं स्कूल दे चुका, 27 ईयर्स हो गए हैं। केड़ी केड़ी क्लास नू पढ़ाते हो मैम साइंस? हुन एट प्रेजेंट मैं 9th 10th 11th क्लासेस ले रही हूँ। की फैसिलिटियाँ दी जा रही ने क्लास के बच्चों? क्लास के लिए इन्हों के प्रैक्टिकल्स वगैरह कंडक्ट करते हैं असी, इन्होंने उस दे थ्रू ऑब्जर्वेशन दे थ्रू नॉलेज देने की कोशिश करते हैं। माइक्रोस्कोप सैटिंग वगैरह समझाते हैं, स्लाइड बनाना सिखाते हैं, और जो स्पेसीमेंस हैं उसकी स्टडी सिखाते हैं, उसको ऑब्जर्व करते हैं बच्चे, उतों से उन्हों की लर्निंग प्रोसैस बैटर होंगे। थैंक यू मैम, बहुत वधिया लगे आप जी मिल के, आप बच्चों नू बहुत सपोर्ट कर रहे हो, बहुत बहुत धन्यवाद। अज असी आए हैं अनीता मैम को, जो बच्चों फिजिक कराते हैं तो आओ पूछते हैं कि बच्चों किस तरीके स्टडी वगैरह करवाते हैं। सत श्रीकाल मैम। सत श्रीकाल मैम, आप जी का नाम? अनीता सरदाना। अनीता मैम, आपका बैकग्राउंड क्या है? मैंने MSc फिजिक्स में किया है, उसके बाद BEd किया है साइंस मैक्स में। मैं पिछले 35 ईयर से पढ़ा रही हूँ टीचिंग जॉब में। यहाँ पे कब से हैं मैम? पिछले 4 साल से। आप बच्चों को क्या करवाते हैं, कौन सा सब्जेक्ट पढ़ाते हैं? फिजिक्स 9th 10th 11th 12th प्रैक्टिकल एंड थ्योरी 10th 11th 12th। फिजिक्स में मैम बच्चों को क्या क्या आप फैसिलिटी देते हैं लैब में? लैब में प्रैक्टिकल करने के लिए है इनका, जो भी सिलेबस पढ़ते हैं उसी के रिलेटेड प्रैक्टिकल करते हैं लैब में, छोटी छोटी एक्टिविटी करते हैं, अपने आप सीखते हैं कि किस तरीके से वो प्रैक्टिकल पूरा करना है, और जो भी ये थ्योरी में पढ़ रहे हैं उसको खुद करके ये सीखते हैं कि प्रैक्टिकल करने में कैसे हमने ऑब्जर्वेशन लेना है, कैसे हमने उसको समझना है टॉपिक को। मैम, और बच्चों को क्या क्या फैसिलिटी मिलती हैं अदर? छोटी छोटी एक्टिविटीज़ करते हैं, साइंस एग्जीबिशन में पार्टिसिपेट करते हैं, क्विज में जाते हैं, साइंस डिबेट में, जितनी भी एक्टिविटीज़ साइंस से रिलेटेड हैं वो सब करते हैं, खुद अपने हाथ से करके देखते हैं। थैंक यू मैम, बहुत अच्छा लगा आपसे मिलके, धन्यवाद। बेटा क्या नाम है आपका? अकुलप्रीत कौर। अकुलप्रीत, आप यहाँ पे कौन सा सब्जेक्ट कर रहे हैं और कौन सी क्लास में? मैम अभी मैं 11th क्लास में हूँ और ये फिज़िक्स का हम प्रैक्टिकल कर रहे हैं। इसमें क्या कर रहे हो बेटा, कुछ बताएंगे आप इसके बारे में? यस मैम, इसमें एक कॉन्वेक्स लेंस है, इसके हमें फोकल लेंथ फाइंड आउट करनी होती है बाय प्लॉटिंग ग्राफ बिटवीन यू एंड वी, जो पोजीशंस होती हैं इमेज की उसके बीच में ग्राफ प्लॉट करके निकालते हैं फोकल लेंथ। टीचर आपको कितना सपोर्ट करते हैं फिजिक लैब वगैरह में? फुल सपोर्ट होता है मैम का, हमें जो जहाँ भी प्रॉब्लम होती हैं या कुछ नहीं समझ आता है, लैब असिस्टेंट हैं, टीचर्स हैं, सब पूरे हेल्प करते हैं। थैंक यू बेटा। तो बेटा आप ये अभी क्या, कौन से सब्जेक्ट पे वर्क कर रहे हो और क्या सीख रहे हो ये? मैम ये अभी मैं फिजिक्स में वर्क कर रहा हूँ, ये आज मैम हमारे को इलेक्ट्रिसिटी का प्रैक्टिकल समझा रही हैं, आज उन्होंने हमारे को पी एंड एन जंक्शन के बारे में बताया, सेमीकंडक्टर्स के बारे में उसका प्रैक्टिकल। तो आपको यहाँ पे सपोर्ट कितना करती हैं टीचर्स? मैम सपोर्ट तो मैम पूरा करती हैं और पूरा सब अच्छे से समझाती हैं, और उसके बाद फिर हमारे को करने के लिए भी देती हैं सारे उसके साथ मशीन्स के साथ सब कुछ। थैंक यू बेटा। क्या नाम है आपका बेटा? मैम मेरा नाम अंगद सिंह है। अंगद जी आप कौन सी क्लास में हो? मैम मैं अभी 11th के पेपर दे रहा हूँ, अभी 12th में जाऊँगा। तो बेटा अभी आप ये कौन सा सब्जेक्ट कर रहे हो और किस सब्जेक्ट पे वर्क कर रहे हो? मैम हम फिजिक्स के ऑप्टिकल लेंसेज के प्रैक्टिकल कर रहे हैं। तो आप कुछ बताएंगे कि किस तरीके से क्या कर रहे हो आप? मैम इसमें एक ऑब्जेक्ट होता है और उसकी इमेज लेते हैं, इससे हम एक ऑप्टिकल लेंस का फोकल लेंथ निकालते हैं। टीचर्स कितना सपोर्ट करते हैं बेटा आपको इसमें? मैम टीचर्स काफ़ी सपोर्ट करते हैं, हमेशा सपोर्ट रहता है, कभी एग्ज़ाम्स में पढ़ाने की ज़रूरत हो तो हमें एक्स्ट्रा भी पढ़ाते हैं, हमें स्पेशल एक्स्ट्रा पेपर्स अलग अलग जगह से ढूंढ के भी देते हैं, टीचर्स की बहुत हेल्प रहती है हमें। तो ये लैब में जो ये मशीन है किस रिकॉर्डिंग है और किस तरीके से इस पर आप वर्क कर रहे हो? मैम ये ऑप्टिकल लेंसेज हैं, ऑप्टिकल लेंस लाइट के उस पर बेसिस पे काम करता है, इसको हम ऐसे मूव करते हैं और इससे हम रीडिंग्स लेते हैं कि यहाँ पे इमेज बनती है और यहाँ पे ऑब्जेक्ट होता है। ठीक है बेटा, थैंक यू।
ਸਤਿ ਸ਼੍ਰੀ ਅਕਾਲ ਜੀ ਅੱਜ ਅਸੀਂ ਆਏ ਹੈਗੇ ਹਾਂ ਵਿਭਾ ਨੰਦਨ ਮੈਮ ਕੋਲ ਜੋ ਮੈਥ ਦੇ ਟੀਚਰ ਹੈਗੇ ਨੇ ਆਓ ਉਹਨਾਂ ਨੂੰ ਉਹਨਾਂ ਦਾ ਬੈਕਗਰਾਊਂਡ ਪੁੱਛਦੇ ਹੈਗੇ ਹਾਂ ਔਰ ਬੱਚਿਆਂ ਨੂੰ ਕਿਸ ਤਰੀਕੇ ਨਾਲ ਕੀ ਕਰਵਾ ਰਹੇ ਆ ਜਾਣਦੇ ਹੈਗੇ ਹਾਂ ਸਤਿ ਸ਼੍ਰੀ ਅਕਾਲ ਮੈਮ ਸਤਿ ਸ਼੍ਰੀ ਅਕਾਲ ਮੈਮ ਆਪ ਜੀ ਦਾ ਨਾਮ ਵਿਭਾ ਨੰਦਾ ਮੈਮ ਆਪ ਜੀ ਦਾ ਬੈਕਗਰਾਊਂਡ ਕੀ ਹੈਗਾ ਆਈ ਹੈਵ ਡਨ ਬੀ ਐੱਸ ਸੀ ਬੀ ਐੱਡ ਐਂਡ ਆਈ ਐਮ ਮੈਥਸ ਟੀਚਰ ਆਈ ਟੇਕ ਮੈਥਸ ਔਫ ਮਿਡਲ ਕਲਾਸਿਸ ਕਿੰਨੇ ਟਾਈਮ ਤੋਂ ਆਪ ਜੀ ਇੱਥੇ ਹੋ 37 ਈਅਰਸ ਮੈਮ ਆਪ ਜੀ ਦੀ ਡੈਗਨੇਸ਼ਨ ਕੀ ਹੈ ਟੀ ਜੀ ਟੀ ਮੈਥਸ ਮੈਮ ਤੁਸੀਂ ਕਿਹੜੀ ਕਿਹੜੀ ਕਲਾਸ ਨੂੰ ਬੱਚਿਆਂ ਨੂੰ ਮੈਥਸ ਕਰਵਾਉਂਦੇ ਹੈਗੇ ਹੋ 6 to 8 ਮੈਮ ਜਿਸ ਤਰ੍ਹਾਂ ਤੁਸੀਂ ਕਾਫੀ ਪੁਰਾਣੇ ਟੀਚਰਸ ਹੋ ਇੱਥੇ ਅਤੇ ਮੈਮ ਕੋਵਿਡ ਆਫਟਰ ਔਰ ਬਿਫੋਰ ਬੱਚਿਆਂ ਦੇ ਰਿਜ਼ਲਟ ਔਰ ਪਰਸੈਂਟੇਜ ਇਸ 'ਤੇ ਕੀ ਬੱਚਿਆਂ ਦਾ ਸਟਰਗਲ ਰਿਹਾ ਹੈਗਾ ਬੱਚੋਂ ਕੋ ਕਾਫੀ ਸਟਰਗਲ ਕਰਨਾ ਪੜਿਆ ਬਿਕੋਜ ਜਬ ਬੱਚੇ ਘਰ ਪੇ ਥੇ ਔਨਲਾਈਨ ਕਲਾਸਿਸ ਥੀ तो सब पेरेंट्स ने उतना एफर्ट नहीं किया जितना ज़रूरी था पेरेंट्स ने कोशिश की कि बच्चों के मार्क्स आ जाए बच्चों के साथ ये एफर्ट नहीं किया कि उनकी नॉलेज गेन हो उनको ज़्यादा प्रैक्टिस कराएं जो हम स्कूल में करा सकते हैं वो एक्चुअली पेरेंट्स घर पे नहीं करा पाए सो जब बच्चों ने कोविड के बाद ज्वाइन किया तो हमें बच्चों के साथ बहुत एफर्ट करना पड़ा फर्स्ट टू मेक देम सिट इन अ नाइस डिसिप्लिन्ड वे एंड देन दे हैड फॉरगॉटन हाउ टू do their work because if you are coming to school continuously then you keep you know keep growing with every passing year but when they sat at home so that development was not there and children they had forgotten class discipline so it was a big struggle for them also and for us also you know inculcating that discipline in them and making them do the work in the right way That was a big struggle, but we will overcome it, and we have overcome it. Ma'am, bachcha nu school de vich ki facilities dittiyan jandiyan hain ne? School mein sab facilities hain jo sab schools mein hoti hain. We have a playground, children play different games, and we have good sports teachers. Then we have music, we all have, and we have an ICT room also. सो सारा एक्सपोजर है बच्चों को सब डिफरेंट डिफरेंट कॉम्पिटिशन्स में बच्चे पार्टिसिपेट करते हैं जोनल कॉम्पिटिशन्स में पार्टिसिपेट करते हैं फॉर मैथ्स वी हैव वैदिक मैथ्स क्लासेस आल्सो फॉर प्राइमरी क्लासेस वी हैव अबेकस एंड फॉर मिडिल वी हैव वैदिक मैथ्स थैंक यू मैम मैम सत श्री अकाल सत श्री अकाल मैम आप जी का नाम माई नेम इज़ परमिंदर कौर सहरा एंड आई एम अकाउंटेंसी टीचर माई क्वालिफिकेशन इज़ पी जी टी आई एम पी जी टी आई एम कॉम बी एड मैम आप कितने साल से यहाँ पर हो आई एम हियर सिंस 24 ईयर्स की करवाते हो बच्चों आई टीच अकाउंटेंसी एंड आई एम सी बी एस ई इन चार्ज आई एम टाइम टेबल इन चार्ज एंड एनी अदर एक्टिविटी विच इज़ इम्पॉर्टेंट टू स्कूल आई एम पार्ट ऑफ दैट ऑलवेज मैम टू ईयर आफ्टर और टू ईयर बिफोर बच्चों में कोविड का क्या बच्चों ने स्ट्रगल किया और क्या क्या उनको बेनिफिट और मतलब कि परसेंटेज एज का क्या उनका आया वी हैव अ गुड रिजल्ट लास्ट ईयर 100% रिजल्ट वॉज देयर इन क्लास 12th ऑल्दो टीचर्स एंड स्टूडेंट्स बोथ हैव स्ट्रगल्ड अ लॉट बिफोर कोविड एंड आफ्टर कोविड ऑल्सो बिकॉज बिफोर कोविड इट वॉज न्यू टू ऑल ऑफ अस हाउ टू कोप अप विद द सिचुएशन हाउ टू टीच द स्टूडेंट्स आई विल गिव माई एग्जाम्पल एज एन अकाउंट्स टीचर आई हैड परचेज वैकॉम टैबलेट थ्रू विच आई वॉज एबल टू टीच दैम वेल ऑनलाइन बिकॉज माई सब्जेक्ट इज प्रैक्टिकल आई कैन नॉट जस्ट पुट अ स्लाइड ऑन अ कंप्यूटर एंड जस्ट टीच दैम लाइक दिस आई वॉज सपोज टू एक्सप्लेन दैम कॉन्सेप्ट्स आई वॉज सपोज टू एक्सप्लेन दैम स्टेप बाय स्टेप हाउ टू मेक एन अकाउंट एंड एवरीथिंग एंड फॉर दैट आई हैव टू परचेज वैकॉम टैबलेट एंड बिकॉज ऑफ दैट माई स्टूडेंट वॉज एबल टू ग्रैप्स द नॉलेज ऑफ माई सब्जेक्ट although it was difficult for some of the students to cope up with the situations which was going on but as a teacher I have tried all the ICT tools through which my student were able to gain maximum knowledge of my subject after covid when we came to school we have to do a lot of hard work with the students because they were not disciplined enough they were not in a habit of sitting for the whole day in a school for say we have a class of 45 minutes they were not in a habit of sitting for 45 minutes in a class so we have to teach them basics also so every day when we used to go in the class we have to talk to them we have to inculcate positive motivation in them
then only they were able to study and they were able to sit for 40 minutes, 40-45 minutes, whatever the time period was. And here in PGT level, all the senior teachers, I will not say all the senior, middle, primary, all the teachers of school are very, very hardworking. And it is not the school time that we work. After school time also, if our students need us, if they want to discuss any problem with us, we are always available. It is not like this, if they are calling us, we are just skipping the phone and we are not bothering it. If somehow we are not able to connect with them, we call them back, but we are always in connection with our students. Our teachers are really very hardworking. So if anybody is interested to get admission in this school, I will highly rate my school 10 out of 10 because we are the best. As a PGT, I go to other schools also for taking practicals, for checking my papers on a CBSE duty. So whenever I go to other schools for taking practicals, I can see there is a lot of difference between us and the others. Although they are very known brands, brand name in the field of education, but we are the best because we connect with the student individually. They are teaching professionally, but we are connecting with them. That is the difference between us and with others. Thank you. Thank you, ma'am. ਸਤਿ ਸ਼੍ਰੀ ਅਕਾਲ, ਅਸੀਂ ਆਏ ਹੈਗੇ ਹਾਂ ਹਰਵਿੰਦਰ ਕੌਰ ਮੈਮ ਜੋ ਕੰਪਿਊਟਰ ਦੇ ਟੀਚਰਸ ਨੇ, ਆਓ ਇਹਨਾਂ ਤੋਂ ਜਾਣਦੇ ਹੈਗੇ ਹਾਂ ਕਿ ਬੱਚਿਆਂ ਨੂੰ ਕਿਸ ਤਰੀਕੇ ਨਾਲ ਕੰਪਿਊਟਰ ਸਿਖਾ ਰਹੇ ਹੈ ਔਰ ਬੱਚਿਆਂ ਨੂੰ ਕਿਸ ਤਰੀਕੇ ਨਾਲ ਅੱਗੇ ਵਧਾਉਣ ਵਾਸਤੇ ਕੀ ਹੋਰ ਉਪਰਾਲੇ ਕਰ ਰਹੇ ਹੈਗੇ। ਸਤਿ ਸ਼੍ਰੀ ਅਕਾਲ ਹਰਵਿੰਦਰ ਮੈਮ। ਸਤਿ ਸ਼੍ਰੀ ਅਕਾਲ ਮੈਮ। ਮੈਮ ਆਪ ਜੀ ਦਾ ਨਾਮ? ਹਰਵਿੰਦਰ ਕੌਰ। ਮੈਮ ਆਪ ਜੀ ਦਾ ਬੈਕਗ੍ਰਾਊਂਡ ਕੀ ਹੈ? ਮੈਂ ਕੰਪਿਊਟਰ ਵਿੱਚ ਡਿਪਲੋਮਾ ਕੀਤਾ ਹੋਇਆ, 2 ਸਾਲ ਦਾ ਐਡਵਾਂਸ ਡਿਪਲੋਮਾ ਕੀਤਾ ਹੋਇਆ ਅਤੇ ਮੈਂ 11th-12th ਕਲਾਸਿਸ ਨੂੰ ਪੜ੍ਹਾਉਂਦੀ ਹਾਂ। 11th-12th ਵਿੱਚ ਬੇਸਿਕਲੀ ਜੋ ਸਾਡੇ ਕੋਲ ਕਾਮਰਸ ਦੇ ਬੈਕਗ੍ਰਾਊਂਡ ਦੇ ਸਟੂਡੈਂਟ ਨੇ ਉਹਨਾਂ ਕੋਲ ਆਈ ਪੀ ਹੁੰਦੀ ਹੈ ਅਤੇ ਜੋ ਸਾਇੰਸ ਬੈਕਗ੍ਰਾਊਂਡ ਦੇ ਨੇ ਉਹਨਾਂ ਕੋਲ ਕੰਪਿਊਟਰ ਸਾਇੰਸ ਹੁੰਦੀ ਹੈ। ਅਤੇ ਸਾਡੇ ਕੋਲ ਸਾਰਾ ਸੈਟਅਪ ਹੋਇਆ ਹੋਇਆ, ਬੱਚਿਆਂ ਨੂੰ ਜੋ ਅਸੀਂ ਲੈਂਗੁਏਜਸ ਪੜ੍ਹਾਉਂਦੇ ਹਾਂ ਉਹ ਸਾਡੇ ਸਿਸਟਮਸ ਵਿੱਚ ਆਲਰੇਡੀ ਇੰਸਟਾਲ ਨੇ। ਅਸੀਂ ਸਭ ਕੁਝ ਉਹਨਾਂ ਨੂੰ ਪਰਸਨਲ ਟ੍ਰੇਨਿੰਗ ਦਿੰਦੇ ਹਾਂ ਤਾਂ ਕਿ ਉਹਨਾਂ ਨੂੰ ਜੋ ਚੀਜ਼ ਪ੍ਰੈਕਟੀਕਲ ਵਿੱਚ ਉਹ ਸਿੱਖ ਸਕਦੇ ਨੇ ਉਹ ਥਿਊਰੀ ਵਿੱਚ ਕਈ ਵਾਰੀ ਨਹੀਂ ਸਮਝ ਆਉਂਦੀ ਅਤੇ ਪ੍ਰੈਕਟੀਕਲ ਕਰਕੇ ਉਹਨਾਂ ਨੂੰ ਉਹ ਚੀਜ਼ ਦੀ ਨੌਲੇਜ ਹੋਰ ਵੱਧ ਜਾਂਦੀ ਹੈ। ਅਤੇ ਬੇਸਿਕਲੀ ਅਸੀਂ ਸਾਰਾ ਜੋ ਹੈ ਪਰਸਨਲ ਟ੍ਰੇਨਿੰਗ ਦਿੰਦੇ ਹਾਂ। ਜੇ ਕਲਾਸਿਸ ਦੀ ਸਟਰੈਂਥ ਜ਼ਿਆਦਾ ਹੁੰਦੀ ਹੈ ਤਾਂ ਅਸੀਂ ਹਾਫ ਆਫ ਕਰਕੇ ਬੱਚਿਆਂ ਨੂੰ ਦਿੰਦੇ ਹਾਂ ਤਾਂ ਕਿ ਕੋਈ ਵੀ ਬੱਚਾ ਰਹਿ ਨਾ ਜਾਵੇ। ਮੈਮ ਆਲ ਕਲਾਸਿਸ ਨੂੰ ਤੁਸੀਂ ਕੰਪਿਊਟਰ ਸਿਖਾਉਂਦੇ ਹੈਗੇ? ਮੈਂ ਵੈਸੇ 11th-12th, ਬਟ ਇਹ ਜੋ ਸਾਡਾ ਲੈਬ ਹੈਗਾ ਇਹ 9th ਔਨਵਰਡਸ ਦੇ ਸੀਨੀਅਰ ਲੈਬ ਹੈ ਸਾਡਾ, ਅਤੇ ਇੱਧਰ ਜੋ ਵੀ ਹੈ ਸੀਨੀਅਰ ਕਲਾਸਿਸ ਦੀ ਹੁੰਦੀਆਂ ਨੇ। ਆਪ ਜੀ ਕਿੰਨੇ ਟਾਈਮ ਤੋਂ ਇੱਥੇ ਸਕੂਲ 'ਚ? ਮੈਨੂੰ ਹਾਲੇ ਜ਼ਿਆਦਾ ਟਾਈਮ ਨਹੀਂ ਹੋਇਆ, ਬਟ ਮੈਂ ਬਹੁਤ ਖੁਸ਼ ਹਾਂ ਇਸ ਸਕੂਲ ਵਿੱਚ ਕਿਉਂਕਿ ਮੈਨੂੰ ਮਜ਼ਾ ਆ ਰਿਹਾ ਬੱਚਿਆਂ ਨੂੰ ਹੋਰ ਅੱਗੇ ਤਰੱਕੀ, ਕਿਉਂਕਿ ਟੈਕਨੋਲੋਜੀ ਅੱਜ ਦੇ ਟਾਈਮ ਵਿੱਚ ਬਹੁਤ ਵੱਧ ਗਈ ਹੈ ਅਤੇ ਉਹਦਾ ਬੈਟਰ ਯੂਜ਼ ਹੋਏ ਅਤੇ ਉਹੀ ਸਾਡੀ ਇੱਕ ਮੋਟਿਵ ਹੈ ਕਿ ਅਸੀਂ ਉਹਨੂੰ ਬੱਚਿਆਂ ਨੂੰ ਅੱਗੇ ਵਧਾਈਏ ਅਤੇ ਕੁਛ ਨਵਾਂ ਸਿਖਾਈਏ। ਥੈਂਕ ਯੂ ਮੈਮ, ਬਹੁਤ ਵਧੀਆ ਲੱਗਿਆ ਆਪ ਜੀ ਨੂੰ ਮਿਲ ਕੇ। ਆਪ ਬਹੁਤ ਅੱਛੇ ਤਰੀਕੇ ਨਾਲ ਬੱਚਿਆਂ ਨੂੰ ਹੈਲਪ ਕਰ ਰਹੇ ਹੋ ਬੱਚਿਆਂ ਦੀ ਕੰਪਿਊਟਰ ਦੇ ਵਿੱਚ। ਥੈਂਕ ਯੂ ਮੈਮ। ਸਤਿ ਸ਼੍ਰੀ ਅਕਾਲ ਬੇਟਾ। ਸਤਿ ਸ਼੍ਰੀ ਅਕਾਲ ਮੈਮ। ਕੀ ਨਾਮ ਹੈ ਆਪ ਜੀ ਦਾ ਬੇਟਾ? ਮੈਮ ਜਸਕੀਰਤ ਸਿੰਘ। ਕਿਹੜੀ ਕਲਾਸ 'ਚ ਪੜ੍ਹਦੇ ਹੋ ਬੇਟਾ? 7th A। ਕਿਹੜਾ ਸਕੂਲ ਹੈ ਆਪ ਜੀ ਦਾ? GHPS ਫਤਿਹ ਨਗਰ। ਆਪ ਕਿੰਨੇ ਟਾਈਮ ਤੋਂ ਇੱਥੇ ਹੋ ਬੇਟਾ? ਮੈਂ ਨਰਸਰੀ ਤੋਂ ਇੱਥੇ ਹਾਂ ਔਰ ਅੱਜ ਤੱਕ ਮੈਂ ਜਿੰਨੀ ਵੀ ਕਲਾਸਿਸ ਪਾਰ ਕੀਤੀਆਂ ਮੈਂ ਅੱਛੇ ਰੈਂਕ ਨਾਲ ਫਸਟ ਸੈਕਿੰਡ ਆਇਆ ਹੋਇਆ ਕਲਾਸ ਵਿੱਚ ਹਮੇਸ਼ਾ। ਆਪ ਨੂੰ ਟੀਚਰ ਜੀ ਦਾ ਕਿੰਨਾ ਸਪੋਰਟ ਮਿਲਦਾ ਬੇਟਾ? ਸਾਨੂੰ ਟੀਚਰ ਦਾ ਬਹੁਤ ਸਪੋਰਟ ਮਿਲਦਾ, ਜਦ ਸਾਨੂੰ ਵੀ ਕਦੇ ਪ੍ਰੋਬਲਮ ਆਉਂਦੀ ਹੈ ਤਾਂ ਉਹ ਸਾਡੀ ਸਹਾਇਤਾ ਕਰਦੇ ਨੇ, ਅਸੀਂ ਵੀ ਉਹਨਾਂ ਦੀ ਗੱਲ ਧਿਆਨ ਨਾਲ ਸੁਣਦੇ ਹਾਂ, ਅਸੀਂ ਉਹਨਾਂ ਦੇ ਸਾਰੇ ਕਹਿਣ ਨਾਲ ਮੰਨਦੇ ਹਾਂ। ਸਾਨੂੰ ਹਮੇਸ਼ਾ ਟੀਚਰ ਨੇ ਸਾਨੂੰ ਸਪੋਰਟ ਦਿੱਤੀ ਹੈ। ਥੈਂਕ ਯੂ ਬੇਟਾ। ਥੈਂਕ ਯੂ ਮੈਮ। ਸਤਿ ਸ਼੍ਰੀ ਅਕਾਲ ਮੈਮ।
ਕੀ ਨਾਮ ਹੈ ਆਪ ਜੀ ਦਾ? ਹਰਗੁਣਪ੍ਰੀਤ ਕੌਰ। ਹਾਂਜੀ, ਹਰਗੁਣਪ੍ਰੀਤ ਕੌਰ। ਹਰਗੁਣਪ੍ਰੀਤ ਕੌਰ, ਹਰਗੁਣਪ੍ਰੀਤ ਕਿਹੜੀ ਕਲਾਸ 'ਚ ਹੋ? 7th A। ਕਿੰਨੇ ਟਾਈਮ ਤੋਂ ਬੇਟਾ ਤੁਸੀਂ ਇੱਥੇ? ਮੈਂ ਫਸਟ ਕਲਾਸ 'ਚ ਇੱਧਰ ਹਾਂ। ਆਪ ਨੂੰ ਟੀਚਰਸ ਦਾ ਕਿੰਨਾ ਸਪੋਰਟ ਮਿਲਦਾ? ਪੂਰਾ ਸਪੋਰਟ ਮਿਲਦਾ ਹੈ। ਮੈਨੂੰ ਜਦ ਵੀ ਪ੍ਰੋਬਲਮ ਹੁੰਦੀ ਹੈ ਤਾਂ ਮੈਨੂੰ ਮੈਮ ਹੈਲਪ ਕਰਦੇ ਨੇ। ਹੋਰ ਕੀ ਸਕੂਲ 'ਚ ਤੁਹਾਨੂੰ ਫੈਸਿਲਿਟੀਆਂ ਮਿਲਦੀਆਂ ਹੈ? ਸਾਰੀ ਫੈਸਿਲਿਟੀਜ਼ ਮਿਲਦੀਆਂ ਨੇ। ਜਿਸ ਤਰ੍ਹਾਂ ਲਾਇਬ੍ਰੇਰੀ ਲੈ ਕੇ ਜਾਂਦੇ ਨੇ ਅਤੇ ਸਪੋਰਟਸ ਦੇ ਵੀ ਪੀਰੀਅਡ ਹੁੰਦੇ ਨੇ। ਕਿਹੜੀ ਕਲਾਸ 'ਚ ਹੋ? 7th A। ਨਾਮ ਕੀ ਆਪ ਜੀ ਦਾ? ਬਲਰਾਜ ਸਿੰਘ। ਬਲਰਾਜ ਜੀ, ਟੀਚਰਸ ਦਾ ਕਿੰਨਾ ਸਪੋਰਟ ਮਿਲਦਾ ਹੈ ਤੁਹਾਨੂੰ ਸਟੱਡੀ 'ਚ? ਮੈਮ, ਟੀਚਰਸ ਕਾ ਬਹੁਤ ਸਪੋਰਟ ਹੋਤਾ ਹੈ, ਔਰ ਹਮਾਰੇ ਪੇਰੈਂਟਸ ਘਰ ਪੇ ਨਹੀਂ ਹੋਤੇ ਤੋ ਹਮ ਟੀਚਰਸ ਨੇ ਜੋ ਸਮਝਾਇਆ ਤੋ ਉਸਕੇ ਹਿਸਾਬ ਸੇ ਕਰਤੇ ਹੈ, ਔਰ ਹਮਾਰੇ ਅੱਛੇ ਮਾਰਕਸ ਵੀ ਆਤੇ ਹੈ। ਸਕੂਲ ਮੈਂ ਆਪਕੋ ਔਰ ਕਿਆ ਕਿਆ ਸਿਖਾਇਆ ਜਾਤਾ ਹੈ, ਕਿਆ ਕਿਆ ਫੈਸਿਲਿਟੀ ਮਿਲਤੀ ਹੈ ਸਕੂਲ ਮੈਂ? ਸਕੂਲ ਮੈਂ ਫਿਟਨੈਸ ਕੇ ਲਈ ਮੈਮ ਗੇਮਸ ਹੈ, ਔਰ ਵੀ ਹੈਪੀ ਕਲਾਸ ਹੈ, ਮਤਲਬ ਕਿ ਅਗਰ ਪ੍ਰੈਸ਼ਰ ਹੋ ਤੋ ਸਟੱਡੀ ਕਾ ਹੈਪੀ ਕਲਾਸ ਹੋਤੀ ਹੈ, ਔਰ ਵੀ ਬਹੁਤ ਕੁਛ। ਥੈਂਕ ਯੂ ਬੇਟਾ। ਥੈਂਕ ਯੂ ਮੈਮ। ਸਤਿ ਸ਼੍ਰੀ ਅਕਾਲ ਮੈਮ। ਕੀ ਨਾਮ ਹੈ ਆਪ ਜੀ ਦਾ? ਮੈਮ, ਜਸਪ੍ਰੀਤ ਸਿੰਘ। ਜਸਪ੍ਰੀਤ, ਕਿਹੜੀ ਕਲਾਸ 'ਚ ਹੋ? ਮੈਮ, ਆਈ ਐਮ ਇਨ 7th class। ਕਿੰਨੇ ਟਾਈਮ ਤੋਂ ਬੇਟਾ ਤੁਸੀਂ ਸਕੂਲ 'ਚ? ਮੈਮ, ਆਈ ਐਮ ਫਰੋਮ ਨਰਸਰੀ ਕਲਾਸ। ਆਪਕੋ ਟੀਚਰ ਕਾ ਕਿੰਨਾ ਸਪੋਰਟ ਮਿਲਤਾ ਹੈ ਯਹਾਂ ਪਰ? ਮੈਮ, ਆਈ ਗੈਟ ਅ ਲੋਟ ਆਫ ਸਪੋਰਟ ਫਰੋਮ ਦ ਟੀਚਰਸ, ਦੇ ਆਰ ਵੈਰੀ ਨਾਈਸ, ਵੈਨ ਐਵਰ ਵੀ ਹੈਵ ਡਾਊਟਸ ਦੇ ਹੈਲਪ ਅਸ ਇਨ ਐਵਰੀ ਵੇ, ਦੇ ਕਲੀਅਰ ਐਵਰੀ ਡਾਊਟਸ, ਦੇ ਕਲੀਅਰ ਐਵਰੀ ਕੋਨਸੈਪਟ, ਸੋ ਵੀ ਗੈਟ ਹਾਇਰ ਮਾਰਕਸ, ਐਂਡ ਦੇ ਆਰ ਆਲਸੋ ਵੈਰੀ ਨਾਈਸ। ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਆਏ ਹੈਗੇ ਹਾਂ EVS ਦੀ ਮੈਮ ਕੋ, ਪਰਮਿੰਦਰ ਕੌਰ ਕੋ। ਆਓ, ਅਸੀਂ ਪੁੱਛਦੇ ਹੈਗੇ ਹਾਂ ਬੱਚਿਆਂ ਨੂੰ ਕਿਸ ਤਰੀਕੇ ਨਾਲ ਕੀ ਕਰਵਾਉਂਦੇ ਹੈਗੇ ਨੇ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਪਰਮਿੰਦਰ ਵਧਵਾ ਹੈ ਅਤੇ ਪ੍ਰਾਇਮਰੀ ਕਲਾਸਿਸ ਨੂੰ EVS ਪੜ੍ਹਾਉਂਦੀ ਹਾਂ ਮੈਂ, ਔਰ ਸੋਸ਼ਲ ਸਟੱਡੀਜ਼। ਅਸੀਂ ਲੋਕ ਬੱਚਿਆਂ ਨੂੰ ਪ੍ਰੈਕਟੀਕਲ, ਲਾਈਕ ਡੇ ਟੂ ਡੇ ਉਹਨਾਂ ਦੀ ਜੋ ਪ੍ਰੈਕਟੀਕਲ ਲਾਈਫ ਹੈ ਉਹਦੇ ਐਗਜ਼ਾਮਪਲਸ ਦੇ ਕੇ EVS ਦਾ, ਜਿਵੇਂ ਅਸੀਂ ਉਹਨਾਂ ਨੂੰ ਕਰਾਉਂਦੇ ਹਾਂ ਨਾਲ ਚਾਰਟਸ, ਔਰ ਉਹ ਸਭ ਕਰਾਉਂਦੇ ਹਾਂ ਸਾਡੇ ਸਕੂਲ 'ਚ। ਇਹਨਾਂ ਨੂੰ ਰਿਲੀਜਨ ਦੇ ਉੱਤੇ ਵੀ ਦੱਸਿਆ ਜਾਂਦਾ ਹੈ, ਮਿਊਜ਼ਿਕ, ਦੈਨ ਬੈਕਸ ਕਲਾਸਿਸ ਆਲਸੋ, ਉਹ ਵੀ ਲੈਂਦੇ ਹੈ, ਬੈਕਸ ਕਲਾਸਿਸ ਵੀ ਹੁੰਦੀਆਂ ਨੇ। ਉਸ ਤੋਂ ਬਾਅਦ ਇੱਥੇ ਸਪੋਰਟਸ ਵਾਸਤੇ ਵੀ ਸਾਰੇ ਇਕੱਲੇ ਗਰਾਊਂਡ 'ਚ ਲੈ ਜਾਂਦੇ ਹਨ ਇਹਨਾਂ ਨੂੰ, ਜਿੱਥੇ ਇਹਨਾਂ ਦੀ ਸਪੋਰਟਸ ਦੀ ਪ੍ਰੈਕਟਿਸ ਹੁੰਦੀਆਂ ਨੇ। ਓਵਰਆਲ ਬੱਚਿਆਂ ਨੂੰ ਬਹੁਤ ਸਾਰੀ ਮੋਟੀਵੇਸ਼ਨ ਵੀ ਮਿਲਦੀ ਹੈ ਅਤੇ ਬੱਚਿਆਂ ਦਾ ਲਾਈਕ ਉਹਨਾਂ ਦੀ ਗਰੋਥ ਵੀ ਅੱਛੀ ਹੈ, ਫਿਜ਼ੀਕਲੀ ਗਰੋਥ ਬਹੁਤ ਅੱਛੀ ਹੈ ਇੱਥੇ ਬੱਚਿਆਂ ਦੀ, ਔਰ ਟੀਚਰ ਸਟਾਫ ਇਜ਼ ਆਲਸੋ ਵੈਰੀ ਗੁੱਡ, ਬੱਚਿਆਂ ਨੂੰ ਬਹੁਤ ਅੱਛੀ ਤਰ੍ਹਾਂ ਐਕਸਪਲੇਨ ਕੀਤਾ ਜਾਂਦਾ ਹੈ ਔਰ ਕੁਛ। ਥੈਂਕ ਯੂ ਮੈਮ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ। ਮੈਮ, ਆਪ ਜੀ ਦਾ ਨਾਮ? ਮਿਸਿਜ਼ ਰੇਨੂ। ਮੈਮ, ਆਪ ਜੀ ਦਾ ਬੈਕਗ੍ਰਾਊਂਡ ਕੀ ਹੈਗਾ? ਸਿੱਖ ਕਮਿਊਨਿਟੀ ਤੋਂ ਬਿਲੋਂਗ ਕਰਦੇ ਹਾਂ, ਵੀ ਆਰ ਰਾਮਗੜੀਅਸ, ਔਰ 9th ਔਰ 10th ਮੈਥਸ ਲੈਂਦੇ ਹਾਂ ਮੈਂ ਸਕੂਲ 'ਚ। 9th ਔਰ 10th ਕਲਾਸ ਦੇ ਬੋਰਡ ਐਗਜ਼ਾਮਸ ਹੁੰਦੇ, ਉਹਨਾਂ ਦੀ ਅਸੀਂ ਪੂਰੀ ਪ੍ਰੈਕਟਿਸ ਕਰਾਉਂਦੇ ਹਾਂ, ਸੈਂਪਲ ਪੇਪਰ ਵਗੈਰਾ ਕਰਵਾਉਂਦੇ ਹਾਂ, ਔਰ ਬੱਚੇ ਅੱਜ ਬੋਰਡ ਦੇ ਐਗਜ਼ਾਮਸ ਵੀ ਦੇ ਰਹੇ ਗੇ, ਔਰ 9th ਦੇ ਬੱਚਿਆਂ ਦੇ ਤਾਂ ਹੁਣ ਐਨੂਅਲ ਐਗਜ਼ਾਮਸ ਹੋਏ ਹੈਗੇ, ਔਰ 10th ਦੇ ਬੱਚੇ ਬੋਰਡ ਦੇ ਐਗਜ਼ਾਮਸ ਦੇ ਰਹੇ, ਜਿਹਦੀ ਅਸੀਂ ਪੂਰੀ ਪ੍ਰੈਕਟਿਸ ਵੀ ਕਰਵਾਉਂਦੇ ਹਾਂ, ਸੈਂਪਲ ਪੇਪਰ ਵਗੈਰਾ ਕਰਾ ਕੇ ਉਹਨਾਂ ਨੂੰ ਪ੍ਰੈਕਟਿਸ ਕਰਾਉਂਦੇ ਹਾਂ। ਸਕੂਲ ਵੀ ਐਕਸਟਰਾ ਕਲਾਸਿਸ ਹੁੰਦੀ ਹੈ ਜਿਹਦੇ 'ਚ ਬੱਚੇ ਪੜ੍ਹ ਰਹੇ ਹੈਗੇ, ਔਰ ਅੱਛਾ ਰਿਜ਼ਲਟ ਵੀ ਆਉਂਦਾ ਹੈਗਾ ਬੱਚਿਆਂ ਦਾ। ਮੈਮ, ਕਿੰਨੇ ਟਾਈਮ ਤੋਂ ਆਪ ਜੀ ਇਸ ਸਕੂਲ 'ਚ ਹੋ? 34 ਈਅਰਸ। ਮੈਮ, ਜਿਸ ਆਪ ਜੀ ਬਹੁਤ ਪੁਰਾਣੇ ਟੀਚਰ ਹੋ, ਅਤੇ ਮੈਮ 2 ਈਅਰ ਆਫਟਰ ਹੋ, 2 ਈਅਰ ਬਿਫੋਰ, ਕੋਵਿਡ ਰਿਜ਼ਲਟ ਪਲੱਸ ਬੱਚਿਆਂ ਦਾ ਸਟਰਗਲ ਕੀ ਰਿਹਾ ਹੈਗਾ? ਅਸੀਂ ਔਨਲਾਈਨ ਕਲਾਸਿਸ ਲਿੱਤੀ ਹੈ, ਬੱਚਿਆਂ ਨਾਲ ਹਰ ਤਰ੍ਹਾਂ ਕੋਪਰੇਟ ਕੀਤਾ ਹੈਗਾ, ਬੱਚਿਆਂ ਨੇ ਵੀ ਸਾਡੇ ਨਾਲ ਬਹੁਤ ਅੱਛੀ ਤਰ੍ਹਾਂ ਕੋਪਰੇਟ ਕੀਤਾ, ਗੂਗਲ ਕਲਾਸਮੀਟ, ਔਨਲਾਈਨ ਕਲਾਸਿਸ, ਜ਼ੂਮ ਕਲਾਸਿਸ 'ਚ, ਔਰ ਸਾਡਾ ਰਿਜ਼ਲਟ ਵੀ 100% ਰਿਹਾ ਉਹਦੇ 'ਚ, ਇਸ ਤੋਂ ਕੋਈ ਦਿੱਕਤ ਨਹੀਂ ਆਈ। ਸ਼ੁਰੂ 'ਚ ਥੋੜ੍ਹੀ ਜਿਹੀ ਦਿੱਕਤ ਆਈ ਕਿਉਂਕਿ ਉਹ ਸਭ ਨੇ ਫੇਸ ਕੀਤਾ, ਔਨਲਾਈਨ ਕਲਾਸਿਸ ਬੱਚਿਆਂ ਲਈ ਵੀ ਇੱਕ ਨਵਾਂ ਚੈਪਟਰ ਸੀਗਾ ਅਤੇ ਸਾਡੇ ਲਈ ਵੀ, ਅਸੀਂ ਦੋਨਾਂ ਤਰ੍ਹਾਂ ਕਰਕੇ ਬੱਚਿਆਂ ਨੇ ਕੋਈ ਦਿੱਕਤ ਨਹੀਂ ਹੋਈ, ਸਾਡਾ ਰਿਜ਼ਲਟ ਵੀ 100% ਹੈ। ਥੈਂਕ ਯੂ ਮੈਮ, ਬਹੁਤ ਅੱਛੇ ਤਰੀਕੇ ਨਾਲ ਤੁਸੀਂ ਬੱਚਿਆਂ ਨੂੰ ਸਪੋਰਟ ਕਰ ਰਹੇ ਹੈਗੇ, ਬਹੁਤ ਬਹੁਤ ਧੰਨਵਾਦ।
ਸਤਿ ਸ਼੍ਰੀ ਅਕਾਲ ਜੀ ਅੱਜ ਅਸੀਂ ਆਏ ਹੈਗੇ ਹਾਂ ਗੁਰੂ ਹਰਕ੍ਰਿਸ਼ਨ ਪਬਲਿਕ ਸਕੂਲ ਫਤਿਹਨਗਰ ਦੀ ਬ੍ਰਾਂਚ ਵਿੱਚ ਅੱਜ ਮੇਰੇ ਸਾਹਮਣੇ 11th ਔਰ 9th ਦੇ ਬੱਚੇ ਨੇ ਆਓ ਉਹਨਾਂ ਤੋਂ ਕੁਸ਼ਚਨ ਪੁੱਛਦੇ ਹਾਂ ਉਹਨਾਂ ਨੂੰ ਟੀਚਰ ਕਿਸ ਤਰ੍ਹਾਂ ਸਪੋਰਟ ਕਰਦੇ ਨੇ ਔਰ ਬੱਚਿਆਂ ਦੀ ਸਟੱਡੀ ਦੇ ਬਾਰੇ ਪੁੱਛਦੇ ਹੈਗੇ ਸਤਿ ਸ਼੍ਰੀ ਅਕਾਲ ਬੇਟਾ ਜੀ ਸਤਿ ਸ਼੍ਰੀ ਅਕਾਲ ਮੈਮ ਆਪ ਜੀ ਦਾ ਨਾਮ ਮੰਨਤ ਮੰਨਤ ਕਿਹੜੀ ਕਲਾਸ 'ਚੋਂ 11th 11th ਟੀਚਰਸ ਤੁਹਾਨੂੰ ਕਿੰਨਾ ਸਪੋਰਟ ਕਰਦੇ ਆ ਸਟੱਡੀ ਵਿੱਚ ਟੀਚਰਸ ਤੋਂ ਬਹੁਤ ਜ਼ਿਆਦਾ ਸਪੋਰਟ ਕਰਦੇ ਹੈ ਔਰ ਬਹੁਤ ਅੱਛੇ ਸੇ ਪੜ੍ਹਾਤੇ ਹੈ ਸਕੂਲ ਮੈਂ ਆਪ ਕਿਤਨੇ ਟਾਈਮ ਸੇ ਯਹਾਂ ਪਰ ਹੋ ਅਭੀ ਇੱਕ ਸਾਲ ਵੀ ਨਹੀਂ ਹੋ ਮੇਰੇ ਕੋ ਆਪਕੋ ਯਹਾਂ ਪਰ ਸਕੂਲ ਮੈਂ ਸਭਸੇ ਅੱਛਾ ਕਿਆ ਲੱਗਤਾ ਹੈ ਸਪੋਰਟਸ ਵਗੈਰਾ ਔਰ ਕਿਆ ਕਿਆ ਫੈਸਿਲਿਟੀ ਮਿਲ ਰਹੀ ਹੈ ਆਪਨੇ ਯਹਾਂ ਪਰ ਆਏ ਹੋ ਐਡਮਿਸ਼ਨ ਲਿਆ ਹੈ ਦੇਖਨੇ ਕੇ ਬਾਅਦ ਆਪਕੋ ਸਕੂਲ ਮੈਂ ਕਿਆ ਕਿਆ ਅੱਛਾ ਲਗਾ ਹੈ ਬਹੁਤ ਅਲੱਗ ਅਲੱਗ ਟਾਈਪਸ ਕੀ ਫੈਸਿਲਿਟੀਜ਼ ਹੈ ਲਾਈਕ ਸਪੋਰਟਸ ਮਿਊਜ਼ਿਕ ਔਰ ਵੀ ਬਹੁਤ ਸਾਰੀਆਂ ਫੈਸਿਲਿਟੀਜ਼ ਆਲ ਯਾ ਐਜੂਕੇਸ਼ਨ ਵਗੈਰਾ ਸਪੋਰਟਸ ਵਗੈਰਾ ਅਗਰ ਜੋ ਸਪੋਰਟਸ ਕਰ ਰਹਾ ਉਸਕੋ ਅਪੋਰਚੁਨਿਟੀ ਦੀ ਜਾਤੀ ਹੈ ਕਿ ਮਤਲਬ ਆਪਕੋ ਅਲੱਗ ਸੇ ਟਾਈਮ ਮਿਲੇਗਾ ਕੋਚ ਹੋਤਾ ਮਾਰ ਸਾਹਿਬ ਤੋ ਸਭ ਸਮਝਾਤੇ ਕਿ ਅਗਰ ਸਪੋਰਟਸ ਮੈਂ ਆਪਕੋ ਐਸੇ ਖੇਲਣਾ ਯੇ ਕਰਨਾ ਹੈ ਵੋ ਕਰਨਾ ਸਭ ਪਤਾ ਮੈਮ ਸਪੋਰਟਸ ਟੀਚਰ ਸੇ ਕੁਛ ਡਾਊਟ ਪੁੱਛਣਾ ਹੋ ਡਾਊਟ ਮਿਲ ਜਾਤਾ ਹੈ ਅੱਛੇ ਮਤਲਬ ਟੀਚਰ ਅੱਛਾ ਗਾਈਡ ਵੀ ਕਰਤੀ ਹੈ ਕੋਈ ਪ੍ਰੋਬਲਮ ਹੋ ਤੋ ਟੀਚਰ ਸੇ ਬਤਾਤੀ ਵੀ ਹੈ ਐਸੇ ਨਹੀਂ ਐਸੇ ਕਰੋ ਕੋਈ ਸਭ ਚੀਜ਼ ਮੈਂ ਟੀਚਰ ਸੇ ਫੈਸਿਲਿਟੀਜ਼ ਦੇਤੀ ਹੈ ਜਬ ਸੇ ਸਕੂਲ ਮੈਂ ਆਊਂ ਔਰ ਜੋ ਗੁਰਮੁਖੀ ਟੀਚਰਸ ਹੋਤੀ ਹੈ ਗੁਰਮੁਖੀ ਬਾਰੇ ਬਤਾਤੀ ਹੈ ਗੁਰਮੁਖੀ ਵਾਲੇ ਰਿਲੇਟਿਡ ਗੁਰਮੁਖੀ ਮਤਲਬ ਸਕੂਲ ਮੈਂ ਗੁਰਮੁਖੀ ਕੇ ਲਈ ਵੀ ਆਇਆ ਥਾ ਮੈਂ ਮਤਲਬ ਗੁਰਮੁਖੀ ਮੈਂ ਜੁੜ ਜਾਏਂਗੇ ਔਰ ਹਮ ਇਸਮੇ ਵੀ ਆਇਆ ਥਾ ਮੈਮ ਪੂਰਾ ਕਰਤੇ ਹੈ ਕੋਈ ਡਾਊਟ ਹੋ ਜਾਂ ਕੁਛ ਵੀ ਹੈਲਪ ਚਾਹੀਏ ਹੋ ਹਰ ਚੀਜ਼ ਮੈਂ ਹਮੇਸ਼ਾ ਆਗੇ ਰਹਤੇ ਹੈ ਟੀਚਰਸ ਔਰ ਬਤਾਓ ਸਕੂਲ ਕੇ ਬਾਰੇ ਮੈਂ ਆਪਣੇ ਮੈਂ ਕਿਆ ਕਿਆ ਆਪਕੋ ਯਹਾਂ ਪੇ ਫੈਸਿਲਿਟੀ ਮਿਲ ਰਹੀ ਹੈ ਕਿਆ ਅੱਛਾ ਲੱਗ ਰਿਹਾ ਹੈ ਹਰ ਚੀਜ਼ ਕੀ ਫੈਸਿਲਿਟੀ ਹੈ ਸਪੋਰਟਸ ਕੇ ਬਾਰੇ ਮੈਂ ਔਰ ਟੀਚਰਸ ਕੀ ਗਾਈਡੈਂਸ ਅੱਛੀ ਹੈ ਔਰ ਜੈਸੇ ਹਮੇ ਗੁਰੂ ਆਪਣੇ ਧਰਮ ਕੇ ਬਾਰੇ ਮੈਂ ਜੋੜ ਕੇ ਰੱਖਤੇ ਹੈ ਹਰ ਚੀਜ਼ ਮੈਂ ਟੀਚਰ ਫੁੱਲ ਸਪੋਰਟ ਕਰਦੇ ਨੇ 24x7 ਸਾਡੇ ਲਈ ਅਵੇਲੇਬਲ ਰਹਿੰਦੇ ਨੇ ਅਗਰ ਕੋਈ ਵੀ ਸਾਨੂੰ ਡਾਊਟ ਆਉਂਦਾ ਅਸੀਂ ਉਹਨਾਂ ਨਾਲ ਖੁੱਲ੍ਹ ਕੇ ਗੱਲ ਕਰ ਸਕਦੇ ਹਾਂ ਮਤਲਬ ਆਪਾਂ ਇਹ ਨਹੀਂ ਸਮਝਦੇ ਸਾਡੀ ਟੀਚਰਸ ਨਾਲ ਆਪਾਂ ਗੱਲ ਕਰਨ ਜਾ ਰਹੇ ਹਾਂ ਉਹ ਸਾਡੇ ਲਈ ਇੱਕ ਫਰੈਂਡ ਜਿਹੜਾ ਸਾਡੇ ਨਾਲ ਰਹਿੰਦੇ ਨੇ ਆਪਾਂ ਸਮਝਦੇ ਹਾਂ ਕਿ ਚਲੋ ਫਰੈਂਡ ਹੈਗੇ ਨੇ ਸਾਡੇ ਅਤੇ ਉਹਨਾਂ ਨਾਲ ਡਿਸਕਸ ਕਰਨ ਜਾ ਰਹੇ ਹਾਂ ਟੀਚਰ ਫੁੱਲ ਸਪੋਰਟਿਵ ਨੇ ਸਾਡੇ ਲਈ ਟੀਚਰ ਬਹੁਤ ਜ਼ਿਆਦਾ ਸਪੋਰਟ ਕਰਦੇ ਹੈ ਯਹਾਂ ਪੇ ਟੀਚਰ ਕਾਫੀ ਫਰੈਂਡਲੀ ਵੇ ਮੈਂ ਅਗਰ ਕਭੀ ਆਪਕੋ ਕੋਈ ਡਾਊਟ ਪੁੱਛਣਾ ਹੋ ਤੋ ਬਹੁਤ ਢੰਗ ਸੇ ਐਕਸਪਲੇਨ ਕਰਦੇ ਹੈ ਔਰ ਹਮੇਸ਼ਾ ਜ਼ਿਆਦਾਤਰ ਸਪੋਰਟਿਵ ਵੀ ਰਹਿੰਦੇ ਹਮੇਸ਼ਾ ਬੱਚੋਂ ਕੋ ਮੋਟੀਵੇਟ ਹੀ ਕਰਦੇ ਐਕਚੁਲੀ ਮੈਂ ਤੋਂ ਫਸਟ ਤੋਂ ਪੜ੍ਹ ਰਿਹਾ ਮੈਂ ਇੱਥੇ ਅਤੇ ਇੱਥੇ ਦੀ ਫੈਸਿਲਿਟੀਜ਼ ਵੀ ਬਹੁਤ ਵਧੀਆ ਇੱਧਰ ਕਾਫੀ ਤਰ੍ਹਾਂ ਦੇ ਸਪੋਰਟਸ ਹੈ ਜਿਵੇਂ ਕਿ ਬਾਸਕਟਬਾਲ ਵਾਲੀਬਾਲ ਟੇਬਲ ਟੈਨਿਸ ਅਤੇ ਇੱਧਰ ਦੀ ਟੀਚਰਸ ਵੀ ਬਹੁਤ ਜ਼ਿਆਦਾ ਨੌਲੇਜ ਦਿੰਦੇ ਨੌਲੇਜੇਬਲ ਹੈ ਮਤਲਬ ਇੱਕ ਡਾਊਟ ਨੂੰ ਅਗਰ ਤੁਸੀਂ ਪੁੱਛੋਗੇ ਤਾਂ ਜਦੋਂ ਤੱਕ ਤੁਹਾਡਾ ਉਹ ਡਾਊਟ ਦੂਰ ਨਹੀਂ ਹੁੰਦਾ ਤਦ ਤੱਕ ਐਕਸਪਲੇਨ ਕਰੇਂਗੇ ਮਤਲਬ ਕੋਈ ਵੀ ਉਹ ਨਹੀਂ ਹੈ ਬਹੁਤ ਅੱਛੀ ਨੌਲੇਜ ਦਿੰਦੇ ਨੇ ਅਤੇ ਸਾਰੇ ਸਾਨੂੰ ਸਮਝਾਉਂਦੇ ਨੇ ਤਰੀਕੇ ਨਾਲ ਅਤੇ ਸਾਨੂੰ ਮੈਂਟਲੀ ਅਤੇ ਫਿਜ਼ੀਕਲੀ ਫਿੱਟ ਰੱਖਦੇ ਨੇ ਟੀਚਰ ਪੂਰਾ ਸਪੋਰਟ ਕਰਦੇ ਆ ਸਾਡੀ ਗੱਲਬਾਤ ਸਮਝਦੇ ਆ ਅਸੀਂ ਵੀ ਉਹਨਾਂ ਦੀ ਸਮਝਦੇ ਹਾਂ ਸਾਨੂੰ ਪੜ੍ਹਾਈ 'ਚ ਪੂਰਾ ਸਪੋਰਟ ਕਰਦੇ ਆ ਕਾਫੀ ਵਧੀਆ ਟੀਚਰ ਨੇ ਸਾਡੀਆਂ ਕਾਫੀ ਸਪੋਰਟ ਕਰਦੇ ਆ ਸਕੂਲ ਦੇ ਵਿੱਚ ਕੀ ਫੈਸਿਲਿਟੀਆਂ ਮਿਲਦੀਆਂ ਆਪ ਜੀ ਨੂੰ ਸਕੂਲ 'ਚ ਆਲਮੋਸਟ ਸਾਰੀਆਂ ਫੈਸਿਲਿਟੀਜ਼ ਆ ਸਾਡੇ ਸਪੋਰਟਸ ਇੱਥੇ ਕਾਫੀ ਵਧੀਆ ਐਂਡ ਇੱਥੇ ਦੀ ਪੜ੍ਹਾਈ ਕਾਫੀ ਵਧੀਆ ਐਂਡ ਸਾਡੇ ਇੱਥੇ ਐਕਟੀਵਿਟੀਜ਼ ਕਾਫੀਆਂ ਸਾਰੀਆਂ ਕਾਫੀ ਅੱਛੀ ਫੈਸਿਲਿਟੀਜ਼ ਆ ਇੱਥੇ ਕੀ ਕਹਿਣਾ ਚਾਹੋਗੇ ਆਪਣੇ ਸਕੂਲ ਬਾਰੇ ਸਕੂਲ ਕਾਫੀ ਵਧੀਆ ਸਕੂਲ ਹੈ ਇੱਥੇ ਸਾਡਾ ਸਪੋਰਟਸ ਇੱਧਰ ਦੀ ਬਹੁਤ ਵਧੀਆ ਹੈ ਐਂਡ ਸਾਡੇ ਇੱਥੇ ਟੀਚਰ ਬੜੇ ਕੋਆਪਰੇਟਿਵ ਹੈ ਕਾਫੀ ਵਧੀਆ ਸਕੂਲ ਹੈ ਮੈਮ ਬਹੁਤ ਸਪੋਰਟ ਕਰਦੇ ਹੈ ਨੋਟ ਓਨਲੀ ਸਟੱਡੀਜ਼ ਅਦਰ ਐਕਟੀਵਿਟੀਜ਼ ਵੀ ਬਹੁਤ ਸਪੋਰਟ ਕਰਦੇ ਹੈ ਜਿਵੇਂ ਸਪੋਰਟਸ ਹੋ ਗਿਆ ਅਤੇ ਪਰਸਨਲੀ ਆ ਕੇ ਵੀ ਮੈਮ ਸਾਡੇ ਤੋਂ ਬਹੁਤ ਸਾਰੇ ਡਾਊਟਸ ਪੁੱਛਦੇ ਹੈ ਸਾਡੇ ਡਾਊਟਸ ਕਲੀਅਰ ਵੀ ਕਰਦੇ ਹੈ ਸਾਨੂੰ ਕੁਛ ਸਮਝ ਨਹੀਂ ਆਇਆ ਤਾਂ ਬਾਰ ਬਾਰ ਦੱਸਦੇ ਵੀ ਹੈ ਅਤੇ ਸਪੋਰਟ ਅੱਛੀ ਤਰ੍ਹਾਂ ਕਰਦੇ ਹੈਗੇ ਹਰ ਇੱਕ ਚੀਜ਼ 'ਚ ਕੋਵਿਡ ਦੇ ਟਾਈਮ 'ਚ ਮੈਮ ਨੇ ਤੁਹਾਨੂੰ ਕਿਸ ਤਰੀਕੇ ਨਾਲ ਸਪੋਰਟ ਕੀਤਾ ਮੈਂ ਐਕਚੁਲੀ 9th 'ਚ ਆਇਆ ਤਾਂ ਕੋਵਿਡ ਦੇ ਟਾਈਮ 'ਚ ਮੈਂ ਇਸ ਵਾਲੇ ਸਕੂਲ 'ਚ ਨਹੀਂ ਸੀ ਪਰ ਮੇਰੇ ਖਿਆਲ ਤੋਂ ਉਦੋਂ ਹੀ ਮੈਮ ਬਹੁਤ ਸਪੋਰਟ ਕਰਦੇ ਹੋਣਗੇ ਬਹੁਤ ਸਪੋਰਟ ਕਰਦੇ ਆ ਬਹੁਤ ਕੋਆਪਰੇਟਿਵ ਆ ਕੋਈ ਵੀ ਡਾਊਟ ਹੁੰਦਾ ਤਾਂ ਬਹੁਤ ਚੰਗੀ ਤਰ੍ਹਾਂ ਦੱਸਦੇ ਆ ਪੂਰਾ ਡਾਊਟ ਕਲੀਅਰ ਕਰਦੇ ਆ ਕੀ ਫੈਸਿਲਿਟੀਆਂ ਮਿਲ ਰਹੀਆਂ ਸਕੂਲ 'ਚ ਆਪ ਜੀ ਨੂੰ ਬਹੁਤ ਸਾਰੀ ਫੈਸਿਲਿਟੀਜ਼ ਆ ਸਪੋਰਟਸ ਹੈ ਮਿਊਜ਼ਿਕ ਹੈ ਗੁਰਬਾਣੀ ਵੀ ਸਿਖਾਈ ਜਾਂਦੀ ਹੈ ਸਾਇੰਸ ਐਕਟੀਵਿਟੀਜ਼ ਵੀ ਹੈ ਕੰਪਿਊਟਰ ਐਕਟੀਵਿਟੀਜ਼ ਵੀ ਹੈ ਅਤੇ ਬਹੁਤ ਚੰਗੀ ਫੈਸਿਲਿਟੀਜ਼ ਥੈਂਕ ਯੂ ਬੇਟਾ ਸਾਨੂੰ ਸਾਰੀ ਟੀਚਰਾਂ ਲਾਈਕ ਪੂਰੀ ਸਪੋਰਟ ਕਰਦੇ ਹੈ ਅਤੇ ਜਿਹੜੇ ਵੀ ਸਾਨੂੰ ਡਾਊਟਸ ਆਉਂਦੇ ਹੈ ਉਹ ਪਰਸਨਲੀ ਆ ਕੇ ਕਲੀਅਰ ਕਰਦੇ ਨੇ ਅਤੇ ਫੈਸਿਲਿਟੀਜ਼ ਤਾਂ ਸਾਰੀ ਹੈ ਐਕਟੀਵਿਟੀਜ਼ ਹੈ ਗੁਰਬਾਣੀ ਹੈ ਐਂਡ ਹਮਾਰਾ ਲਾਈਕ ਮਿਊਜ਼ਿਕ ਵੀ ਬਹੁਤ ਅੱਛਾ ਹੈ ਐਂਡ ਸਪੋਰਟਸ ਵੀ ਹੈ ਬਹੁਤ ਸਾਰੀ ਫੈਸਿਲਿਟੀਜ਼ ਹੈ ਸਾਨੂੰ ਸਪੋਰਟ ਮਿਲਦਾ ਟੀਚਰਸ ਦਾ ਕੋਈ ਡਾਊਟ ਵਗੈਰਾ ਕਲੀਅਰ ਕਰਨ ਪਰਸਨਲੀ ਔਰ ਪਰਸਨਲ ਵਿੱਚ ਵੀ ਅਗਰ ਕੁਛ ਵੀ ਹੋ ਜਾਂਦਾ ਤਾਂ ਬਹੁਤ ਸਪੋਰਟਿਵ ਹੈ ਅਤੇ ਕੁਛ ਵੀ ਪੜ੍ਹਾਈ ਦੇ ਵਿੱਚ ਵੀ ਸਾਨੂੰ ਐਕਸਟਰਾ ਕਲਾਸਿਸ ਵਗੈਰਾ ਕੁਛ ਵੀ ਡਾਊਟ ਨੇ ਅਤੇ ਉਹ ਪਰਸਨਲੀ ਵੀ ਸਾਨੂੰ ਦੱਸਦੇ ਨੇ ਸਕੂਲ 'ਚ ਕੀ ਐਕਟੀਵਿਟੀ ਕਰਵਾਈ ਜਾਂਦੀ ਹੈ ਆਪ ਜੀ ਨੂੰ ਸਪੋਰਟਸ ਦੀ ਬਹੁਤ ਸਾਰੀ ਐਕਟੀਵਿਟੀ ਨੇ ਗੁਰਮੁਖੀ ਦਾ ਹੈ ਮਿਊਜ਼ਿਕ ਵੀ ਬਹੁਤ ਸਾਨੂੰ ਮਿਊਜ਼ਿਕ
ਟੀਚਰ ਸਾਨੂੰ ਬਹੁਤ ਸਪੋਰਟ ਕਰਦੇ ਆ, ਹਰ ਚੀਜ਼ ਲਈ ਸਾਨੂੰ ਮੋਟੀਵੇਟ ਕਰਦੇ ਆ, ਇਨਕਰੇਜ ਕਰਦੇ ਆ। ਜਿਵੇਂ ਕੋਈ ਕੰਪੀਟੀਸ਼ਨ ਹੋਵੇ ਤਾਂ ਸਾਡੀ ਕਲਾਸ ਟੀਚਰ ਗਈ ਮੈਮ ਸਾਨੂੰ ਬਹੁਤ ਜ਼ਿਆਦਾ ਸਪੋਰਟ ਕਰਦੀ ਆ, ਇਨਕਰੇਜ ਕਰਦੀ ਆ ਕਿ ਤੁਸੀਂ ਕੰਪੀਟੀਸ਼ਨ 'ਚ ਹਿੱਸਾ ਲਓ। ਔਰ ਸਾਨੂੰ ਕੁਛ ਵੀ ਡਾਊਟ ਹੋਵੇ ਤਾਂ ਉਹ ਹਰ ਟਾਈਮ ਸਾਡੇ ਲਈ ਖੜ੍ਹੀ ਆ, ਸਾਨੂੰ ਬਹੁਤ ਚੰਗੀ ਤਰੀਕੇ ਨਾਲ ਪੜ੍ਹਾਉਂਦੀ ਆ। ਸਕੂਲ 'ਚ ਕੀ ਫੈਸਿਲਿਟੀਆਂ ਮਿਲਦੀਆਂ ਆਪ ਜੀ ਨੂੰ? ਸਕੂਲ 'ਚ ਬਹੁਤ ਸਾਰੀ ਫੈਸਿਲਿਟੀਜ਼ ਆ, ਜਿਵੇਂ ਕਿ ਸਪੋਰਟਸ, ਮਿਊਜ਼ਿਕ, ਬਹੁਤ ਸਾਰੀ ਫੈਸਿਲਿਟੀ ਆ। ਗੁਰਬਾਣੀ, ਅਗਰ ਕੋਈ ਵੀ ਪ੍ਰੋਬਲਮ ਆਤੀ ਹੈ ਤਾਂ ਉਹ ਹਮਾਰੇ ਲਈ, ਕੋਈ ਵੀ ਅਗਰ ਡਾਊਟ ਹੋਤਾ ਵੀ ਹੈ ਤਾਂ ਪਰਸਨਲੀ ਪੁੱਛਦੇ ਹੈ ਤਾਂ ਬਤਾਤੇ ਹੈ। ਔਰ ਸਕੂਲ ਮੈਂ ਆਪਕੋ ਕਿਆ ਕਿਆ ਫੈਸਿਲਿਟੀ ਮਿਲਤੀ ਹੈ? ਜੈਸੇ ਸਪੋਰਟਸ ਹੈ, ਮਿਊਜ਼ਿਕ ਵਗੈਰਾ, ਮਿਊਜ਼ਿਕ ਹੈ, ਗੁਰਬਾਣੀ ਹੈ, ਬਹੁਤ ਸਾਰੀ ਫੈਸਿਲਿਟੀਜ਼ ਹੈ। ਸਤਿ ਸ਼੍ਰੀ ਅਕਾਲ ਜੀ, ਅੱਜ ਅਸੀਂ ਆਏ ਹੈਗੇ ਹਾਂ ਸੋਸ਼ਲ ਸਾਇੰਸ ਦੀ ਮੈਮ ਕੋ, ਪੁੱਛਦੇ ਹਾਂ ਮੈਮ ਕਿਸ ਤਰੀਕੇ ਨਾਲ ਕੀ ਕਰਵਾਉਂਦੇ ਹੈ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ। ਮੈਮ ਆਪ ਜੀ ਦਾ ਨਾਮ? ਕਵਲਜੀਤ ਕੌਰ। ਮੈਮ ਆਪ ਜੀ ਦਾ ਬੈਕਗਰਾਊਂਡ ਕੀ ਹੈਗਾ? ਮੈਂ ਪੇਰੈਂਟਸ ਮੇਰੇ ਨਾਰਾਇਣਾ ਰਹਿੰਦੇ ਹੈ। ਮੈਂ ਬਿਫੋਰ ਮੈਰਿਜ ਅਤੇ ਜੋਬ ਕਰਦੀ ਸੀ, ਔਰ ਸ਼ਾਦੀ ਹੋ ਕੇ ਮੈਂ ਨੀਅਰ ਬਾਏ ਸਕੂਲ ਦੇ ਆ ਗਈ ਬਿਲਕੁਲ। ਔਰ ਹਸਬੈਂਡ ਮੇਰੇ ਬੈਂਕਰ ਹੈਗੇ ਹੈ, ਮੈਨੇਜਰ ਹੈ ਬੈਂਕ ਵਿੱਚ, ਬੈਂਕ ਆਫ ਇੰਡੀਆ ਵਿੱਚ। ਤੁਹਾਡੀ ਡੈਜੀਗਨੇਸ਼ਨ ਕੀ ਹੈ ਮੈਮ? ਮੇਰੀ TGT। ਕਿੰਨੇ ਟਾਈਮ ਤੋਂ ਸਕੂਲ 'ਚ? ਮੈਂ 35 ਈਅਰਸ ਹੋ ਗਏ ਮੈਨੂੰ। ਮੈਮ ਜਿਸ ਤਰ੍ਹਾਂ ਤੁਸੀਂ ਬਹੁਤ ਪੁਰਾਣੇ ਟੀਚਰ ਹੋ, ਅਤੇ ਮੈਂ ਆਪ ਜੀ ਨੂੰ ਪੁੱਛਣਾ ਚਾਹੂੰਗੀ, ਆਫਟਰ 2 ਈਅਰ ਔਰ ਆਫਟਰ ਬਿਫੋਰ ਕੋਵਿਡ ਰਿਜ਼ਲਟ ਬੱਚਿਆਂ ਦਾ ਕੀ ਰਿਹਾ ਔਰ ਪਰਸੈਂਟੇਜ ਇਹ 'ਚ ਕੀ ਰਹੀ? ਦੇਖੋ, ਇਸ ਸਾਲ ਆ ਕੇ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮਸ ਆਈਆਂ ਨੇ, ਕਿਉਂਕਿ ਬੱਚੇ ਕੋਵਿਡ ਦੇ ਵਿੱਚ ਬਿਲਕੁਲ ਇਰਿਸਪੋਂਸੀਬਲ ਹੋ ਚੁੱਕੇ ਸੀ, ਅਤੇ ਉਹਨਾਂ ਨੂੰ ਦੁਬਾਰਾ ਲਾਈਨ 'ਤੇ ਲੈ ਕੇ ਆਉਣਾ ਸਾਨੂੰ ਥੋੜ੍ਹੀ ਜਿਹੀ ਪ੍ਰੋਬਲਮ, ਪੇਰੈਂਟਸ ਦੀ ਕੋਆਪਰੇਸ਼ਨ ਨਾਲ, ਸਕੂਲ ਦੀ ਕੋਆਪਰੇਸ਼ਨ ਨਾਲ, ਅਤੇ ਅਸੀਂ ਕਾਫੀ ਉਹਨਾਂ ਨੂੰ ਹੈਂਡਲ ਕਰ ਲਿਆ ਹੈ। ਔਰ ਇਸ ਸਾਲ ਨੈਕਸਟ ਈਅਰ ਤੱਕ ਬੱਚੇ ਬਿਲਕੁਲ ਲਾਈਨ 'ਤੇ ਆ ਜਾਣਗੇ, ਸਾਨੂੰ ਕੋਈ ਦਿੱਕਤ ਨਹੀਂ ਆਏਗੀ ਨੈਕਸਟ ਈਅਰ। ਤੁਸੀਂ ਕਿਹੜਾ ਸਬਜੈਕਟ ਪੜ੍ਹਾਉਂਦੇ ਹੋ ਬੱਚਾ? ਮੈਂ ਸੋਸ਼ਲ ਸਾਇੰਸ ਪੜ੍ਹਾਉਂਦੀ ਹਾਂ। ਕਿਹੜੀ ਕਲਾਸ ਨੂੰ ਪੜ੍ਹਾਉਂਦੇ? ਮੇਰੇ ਕੋਲ 8th, 9th, 10th। ਕੀ ਫੈਸਿਲਿਟੀਆਂ ਦਿੰਦੇ ਹੋ ਸਕੂਲ 'ਚ? ਸਕੂਲ ਸਾਨੂੰ ਹਰ ਤਰ੍ਹਾਂ ਦੀ ਫੈਸਿਲਿਟੀਜ਼ ਪ੍ਰੋਵਾਈਡ ਕਰਦਾ ਹੈ। ਕਈ ਸਾਡੇ ਕੋਲ ICT ਰੂਮ ਹੈ, ਅਗਰ ਕੋਈ ਅਸੀਂ ਲੈਸਨ ਪਲੈਨ ਦੇਣਾ ਉਹਨਾਂ ਨੂੰ ਬੱਚਿਆਂ ਨੂੰ, ਤਾਂ ਅਸੀਂ ਨੀਚੇ ICT ਰੂਮ ਵਿੱਚ ਬੱਚਿਆਂ ਨੂੰ ਲੈ ਜਾਂਦੇ ਹਾਂ, ਔਰ ਉੱਥੇ ਉਹਨਾਂ ਨੂੰ ਲੈਸਨ ਪੂਰਾ ਦਿਖਾਇਆ ਜਾਂਦਾ ਹੈ, ਔਰ ਆਡੀਓ ਵਿਜ਼ੂਅਲ ਏਡ ਦੀ ਸਾਨੂੰ ਪੂਰੀ ਫੈਸਿਲਿਟੀ ਹੈ ਇੱਧਰ। ਥੈਂਕ ਯੂ ਮੈਮ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ। ਮੈਮ ਆਪ ਜੀ ਦਾ ਨਾਮ? ਆਸ਼ੀਸ਼ ਧੁੰਨਾ। ਆਸ਼ੀਸ਼ ਮੈਮ, ਆਪ ਕੌਨ ਸੀ ਕਲਾਸ ਕੋ ਪੜ੍ਹਾਤੇ ਹੈ? ਮੈਂ 11th ਔਰ 12th ਕਲਾਸ ਕੋ ਸੋਸ਼ੋਲੋਜੀ ਔਰ ਇਕਨੋਮਿਕਸ ਪੜ੍ਹਾਤੀ ਹੂੰ। ਆਪ ਜੀ ਕਾ ਬੈਕਗਰਾਊਂਡ ਕਿਆ ਹੈ ਮੈਮ? ਮੈਂ ਬੇਸਿਕਲੀ 4 ਮਾਸਟਰਸ ਹੂੰ ਡਿਫਰੈਂਟ ਸਟ੍ਰੀਮ ਮੈਂ, ਔਰ ਅਭੀ ਮੈਨੇ ਰੀਸੈਂਟਲੀ ਪਹਿਲੇ KV ਮੈਂ ਵੀ ਪੜ੍ਹਾਇਆ ਹੁਆ ਹੈ, ਔਰ ਅਭੀ ਮੈਨੇ ਦੂਸਰੇ ਪ੍ਰਾਈਵੇਟ ਸਕੂਲ ਮੈਂ ਵੀ ਪੜ੍ਹਾਇਆ ਹੈ। ਅਭੀ ਮੈਨੇ 2-3 ਸਾਲ ਪਹਿਲੇ ਇਸ ਸਕੂਲ ਕੋ ਜੁਆਇਨ ਕੀਆ ਹੈ। ਮੈਮ ਬੱਚੋਂ ਕੋ ਕਿਆ ਕਿਆ ਫੈਸਿਲਿਟੀ ਮਿਲਦੀ ਹੈ? ਯਹਾਂ ਪੇ ਬਹੁਤ ਅੱਛੀ ਫੈਸਿਲਿਟੀਜ਼ ਮਿਲਤੀ ਹੈ, ਡਾਂਸ ਕੀ ਹੈ ਔਰ ਡਿਫਰੈਂਟ ਐਕਟੀਵਿਟੀਜ਼ ਮੈਂ ਪਾਰਟੀਸਿਪੇਟ ਕਰਨੇ ਕੀ ਹੈ, ਕੰਪਟੀਸ਼ਨ ਮੈਂ ਬੱਚੇ ਬਹੁਤ ਸਾਰੇ ਪ੍ਰਾਈਜ਼ ਵੀ ਜੀਤ ਕੇ ਲੈਕਰ ਆਤੇ ਹੈ ਯਹਾਂ ਪਰ, ਔਰ ਅੱਛਾ ਫੈਸਿਲਿਟੀਜ਼ ਮਿਲਤੀ ਹੈ ਔਰ ਬੱਚੇ ਜੋ ਹੈ ਐਜੂਕੇਸ਼ਨ ਮੈਂ ਵੀ ਅੱਛਾ ਸਕੋਪ ਕਰਤੇ ਹੈ, ਅੱਛਾ ਦਿਖਾਤੇ ਹੈ ਆਪਣੀ ਪਰਫੋਰਮੈਂਸ। ਥੈਂਕ ਯੂ ਮੈਮ। ਸਤਿ ਸ਼੍ਰੀ ਅਕਾਲ ਮੈਮ। ਸਤਿ ਸ਼੍ਰੀ ਅਕਾਲ ਜੀ। ਮੈਮ ਆਪ ਜੀ ਦਾ ਨਾਮ? ਕਵਲਜੀਤ ਕੌਰ ਸਿੱਧੂ। ਕਵਲਜੀਤ ਮੈਮ, ਆਪ ਜੀ ਦਾ ਬੈਕਗਰਾਊਂਡ ਕੀ ਹੈ? ਬੈਕਗਰਾਊਂ�, ਮੈਂ ਸਕੂਲ ਦੇ ਵਿੱਚ ਤਾਂ PGT ਬਿਜ਼ਨਸ ਸਟੱਡੀ ਹਾਂ, ਔਰ ਕੁਆਲੀਫਿਕੇਸ਼ਨ ਦੇ ਹਿਸਾਬ ਨਾਲ ਮੇਰੇ ਕੋਲ ਡਬਲ ਮਾਸਟਰੀ ਹੈਗੀ ਹੈ, MPhil ਹੈਗਾ, ਔਰ ਸਾਈਡ ਬਾਈ ਸਾਈਡ ICW ਇੰਟਰਮੀਡੀਏਟ ਹੈਗਾ। ਮੈਮ ਆਪ ਜੀ ਕਿੰਨੇ ਟਾਈਮ ਤੋਂ ਇੱਥੇ ਹੋ? ਅਗਰ ਮੈਂ GHPS ਦੀ ਗੱਲ ਕਰਾਂ ਤਾਂ ਮੈਨੂੰ ਨੀਅਰ ਅਬਾਊਟ 23 ਈਅਰਸ ਹੋ ਗਏ ਨੇ, ਬਟ ਉਸ ਤੋਂ ਪਹਿਲਾਂ ਮੈਂ 7 ਸਾਲ ਅਲੱਗ ਸਕੂਲ 'ਚ ਕੰਮ ਕੀਤਾ, ਤਾਂ ਟੋਟਲ ਮੇਰੇ ਕੋਲ 30 ਈਅਰਸ ਦਾ ਐਕਸਪੀਰੀਅੰਸ ਹੈਗਾ। ਮੈਮ ਤੁਸੀਂ ਬੱਚਿਆਂ ਨੂੰ ਕਿਹੜੀ ਕਲਾਸ ਨੂੰ ਕੀ ਕਰਵਾਉਂਦੇ ਹੋ ਔਰ ਕਿਸ ਤਰੀਕੇ ਨਾਲ? ਮੇਰਾ ਸਬਜੈਕਟ ਜਿਸ ਤਰ੍ਹਾਂ ਬਿਜ਼ਨਸ ਸਟੱਡੀ ਹੈ, ਅਤੇ ਮੈਂ ਸਿਰਫ ਬੱਚਿਆਂ ਨੂੰ ਅਕੈਡਮਿਕਲੀ ਨਹੀਂ ਕਰਾਉਂਦੀ, ਉਹਦੇ ਨਾਲ ਪ੍ਰੋਫੈਸ਼ਨਲ ਟ੍ਰੇਨਿੰਗ ਵੀ ਦਿੰਦੀ ਹਾਂ। ਜਿਸ ਵੀ ਟਾਈਪ ਦਾ ਕੋਈ ਵੀ ਨਵੀਂ ਚੀਜ਼ CBSE ਇੰਟਰਡਿਊਸ ਕਰਦੀ ਹੈ ਜਾਂ ਸਰਾਊਂਡਿੰਗ 'ਚ ਕੋਈ ਵੀ ਚੀਜ਼ ਆਉਂਦੀ, ਜਿਸ ਤਰ੍ਹਾਂ ਦਿੱਲੀ ਸਰਕਾਰ ਨੇ ਬਿਜ਼ਨਸ ਕਲੱਸਟਰ ਪ੍ਰੋਗਰਾਮ ਇੰਟਰਡਿਊਸ ਕੀਤਾ, ਅਤੇ ਉਹਦੇ ਵਿੱਚ ਵੀ ਬੱਚਿਆਂ ਨੂੰ ਗਾਈਡ ਕੀਤਾ ਹੈ, ਪੂਰਾ ਡੈਮੋ ਦੇ ਕਰ ICT ਰੂਮ ਦੇ ਵਿੱਚ ਗਾਈਡ ਕੀਤਾ ਕਿ ਤੁਸੀਂ ਕਿਸ ਤਰ੍ਹਾਂ ਛੋਟਾ ਛੋਟਾ ਕੰਮ ਖੋਲ੍ਹ ਕਰ ਦਿੱਲੀ ਸਰਕਾਰ ਦਾ ਪ੍ਰੋਜੈਕਟ ਵਿੱਚ ਪਾਰਟੀਸਪੇਟ ਕਰ ਸਕਦੇ ਹੋ। ਇਟਸ ਅ ਬਿਗ ਪ੍ਰੋਜੈਕਟ, ਔਰ ਮੈਂ ਐਪਰੀਸ਼ੀਏਟ ਕਰਾਂਗੀ ਦਿੱਲੀ ਸਰਕਾਰ ਨੂੰ ਕਿ ਉਹਨਾਂ ਨੇ ਇਹ ਬਹੁਤ ਅੱਛਾ ਬਿਜ਼ਨਸ ਕਲੱਸਟਰ ਦਾ ਜਿਹੜਾ ਕਨਸੈਪਟ ਇੰਟਰਡਿਊਸ ਕੀਤਾ, ਉਹ ਬੱਚਿਆਂ ਵਾਸਤੇ ਬਹੁਤ ਹੈਲਪਫੁਲ ਹੈ। ਹੁਣ ਜਿਸ ਤਰ੍ਹਾਂ ਇੱਕ CUET ਦਾ ਕਨਸੈਪਟ ਆਇਆ, ਬੱਚਿਆਂ ਨੂੰ ਨਹੀਂ ਪਤਾ ਸੀ ਕਿਸ ਤਰ੍ਹਾਂ ਪਾਰਟੀਸਪੇਟ ਕਰਨਾ, ਉਹਦੇ ਡਿਫਰੈਂਟ ਟਾਈਪ ਦੇ ਮੈਂ ਕਰੀਅਰ ਕਾਊਂਸਲਿੰਗ ਵੀ ਲਈ ਹੈ, ਉਹਨਾਂ ਨੂੰ ਫਿਊਚਰ ਵਾਸਤੇ ਵੀ ਗਾਈਡ ਕੀਤਾ ਹੈ। ਅਗਰ CBSE ਨੇ ਵੀ ਕੋਈ ਵੈਬਸਾਈਟ ਬਣਾਈ ਹੈ ਕਰੀਅਰ ਡਿਵੈਲਪਮੈਂਟ ਦੀ, ਕਰੀਅਰ ਕਾਊਂਸਲਿੰਗ ਦੀ, ਅਤੇ ਉਹਦੇ ਵਾਸਤੇ ਵੀ ਮੈਂ ਗਾਈਡ ਕੀਤਾ ਹੈ। ਮਤਲਬ ਬੱਚਿਆਂ ਨੂੰ, ਮੇਰਾ ਇਹ ਮੰਨਣਾ ਕਿ ਜੋ ਟੀਚਰ ਹੈ ਉਹ ਸੈਕਿੰਡ ਮਦਰ ਹੈ ਬੱਚੇ ਦੀ ਡਿਵੈਲਪਮੈਂਟ ਵਾਸਤੇ, ਜਿਹਨੇ ਬੱਚੇ ਨੂੰ ਡਿਵੈਲਪ ਕਰਤਾ ਇੱਕ ਚੰਗਨ ਹਿਊਮਨ ਬੀਂਗ 'ਚ, ਸਮਝੋ ਉਹਨੇ ਆਉਣ ਵਾਲੀ ਜਨਰੇਸ਼ਨ ਵਿੱਚ ਮਤਲਬ ਸਪਰੈਡ ਕਰਤਾ ਸਾਡਾ ਇੱਕ ਕੰਮ। ਅਗਰ 10 ਬੱਚੇ ਵੀ ਇੱਕ ਸਾਲ ਦੇ ਵਿੱਚ ਸਿੱਖ ਕਰ ਜਾਂਦੇ ਨੇ ਤਾਂ ਉਹ ਕਿੰਨਾ ਦੂਰ ਤੱਕ ਚਲਾ ਜਾਂਦਾ ਕਨਸੈਪਟ।
ਜਿਸ ਤਰ੍ਹਾਂ ਤੁਸੀਂ ਕਾਫੀ ਪੁਰਾਣੇ ਇਸ ਲਾਈਨ ਦੇ ਟੀਚਰ ਹੈਗੇ ਹੋ ਤੇ ਮੈਂ ਜਾਨਣਾ ਚਾਹਾਂਗੀ 2 ਇਅਰ ਆਫਟਰ ਔਰ 2 ਇਅਰ ਬਿਫੋਰ ਕੋਵਿਡ ਬੱਚਿਆਂ ਦਾ ਰਿਜ਼ਲਟ ਬੱਚਿਆਂ ਦਾ ਸਟਰਗਲ ਪਰਸੈਂਟੇਜ ਏਜ ਕੀ ਸਟਰਗਲ ਰਿਹਾ ਬੱਚਿਆਂ ਦਾ ਤਾਂ ਬਹੁਤ ਜ਼ਿਆਦਾ ਸਟਰਗਲ ਰਿਹਾ ਬਟ ਬੱਚਿਆਂ ਦੇ ਨਾਲ ਨਾਲ ਪਹਿਲਾਂ ਮੈਂ ਇਹ ਵੀ ਕਹਾਂਗੀ ਕਿ ਟੀਚਰਸ ਨੇ ਕੀ ਸਫ਼ਰ ਕੀਤਾ ਜੋ ਟੀਚਰ ਅੱਜ ਤੱਕ ਡਿਜੀਟਲ ਤੋਂ ਦੂਰ ਭੱਜਦੇ ਸੀ ਲਾਈਕ ICT ਰੂਮ ਪ੍ਰੋਜੈਕਟਰ 'ਚ ਅਵੇਲੇਬਲ ਨਹੀਂ ਸੀ ਸਭ ਤੋਂ ਪਹਿਲਾਂ ਤਾਂ ਉਹਨਾਂ ਨੇ ਆਪਣੇ ਆਪ ਨੂੰ ਡਿਵੈਲਪ ਕੀਤਾ ਜਦ ਉਹਨਾਂ ਨੇ ਡਿਵੈਲਪ ਕੀਤਾ ਫਿਰ ਉਹ ਬੱਚਿਆਂ ਨੂੰ ਟ੍ਰੇਨਿੰਗ ਦਿੱਤੀ ਔਰ ਜਿਹੜਾ ਮੇਰਾ ਐਕਸਪੀਰੀਅੰਸ ਹੈ ਜਿੰਨਾ ਵੀ ਮੈਂ ਕਲਾਸਿਸ ਓਬਜ਼ਰਵ ਕੀਤੀਆਂ ਨੇ ਬਾਕੀ ਟੀਚਰਸ ਦੀ ਵੀ ਅਤੇ ਉਹਨਾਂ ਨੇ ICT ਦੇ ਟੂਲਸ ਦੇ ਥਰੂ ਬਹੁਤ ਹੀ ਅੱਛੇ ਤਰੀਕੇ ਨਾਲ ਸਮਝਾਇਆ ਬਟ ਜਿਸ ਤਰ੍ਹਾਂ ਅਸੀਂ ਕਹਿ ਸਕਦੇ ਨਾ ਕਿ ਕਲਾਸ ਫੀਸ ਤਾਂ ਅਸੀਂ 100% ਦੇ ਸਕਦੇ ਹਾਂ ਕਿਉਂਕਿ ਫਿਜ਼ੀਕਲੀ ਬੱਚੇ ਅਵੇਲੇਬਲ ਨੇ ਲੇਕਿਨ ਨੈੱਟ ਦੇ ਵਿੱਚ ਆਫਲਾਈਨ ਦੇ ਵਿੱਚ ਬੱਚਾ ਸੁਣ ਰਿਹਾ ਨਹੀਂ ਸੁਣ ਰਿਹਾ ਇਸ ਚੀਜ਼ ਦੀ ਗਰੰਟੀ ਨਹੀਂ ਸੀ ਤੋ ਆਫਟਰ ਕੋਵਿਡ ਜਦ ਬੱਚੇ ਸਾਡੇ ਕੋਲ ਆਏ ਤਾਂ ਸਾਨੂੰ ਇਹ ਪਤਾ ਲੱਗਿਆ ਕਿ ਕਾਫੀ ਗੈਪ ਆ ਚੁੱਕਿਆ ਜਿਹਨੂੰ ਫਿਲ ਕਰਨ 'ਚ ਐਟਲੀਸਟ ਸਾਨੂੰ 2 to 3 ਈਅਰਸ ਲੱਗ ਜਾਣਗੇ ਬਟ ਇਨ ਬਿਟਵੀਨ CBSE ਨੇ ਜਾਂ ਦਿੱਲੀ ਸੈਂਟਰਲ ਗੌਰਮੈਂਟ ਨੇ ਤੁਹਾਨੂੰ ਪਤਾ ਨਿਊ ਐਜੂਕੇਸ਼ਨ ਪਾਲਿਸੀ ਅਡੋਪਟ ਕਰ ਦਿੱਤੀ ਹੈ ਨਵੀਂ ਲਿਆਏ ਨੇ ਹੁਣ ਉਹਦੇ ਹਿਸਾਬ ਨਾਲ ਬੱਚਿਆਂ ਨੂੰ ਵੀ ਅਪਗ੍ਰੇਡ ਕਰਨਾ ਟੀਚਰ ਨੂੰ ਵੀ ਅਪਗ੍ਰੇਡ ਕਰਨਾ ਉਹ ਵੀ ਬਹੁਤ ਜ਼ਰੂਰੀ ਹੈ ਬਟ CBSE ਵੀ ਕੰਮ ਕਰ ਰਹੀ ਹੈ ਆਪਣਾ ਸਾਈਡ ਬਾਈ ਸਾਈਡ ਬਹੁਤ ਸਾਰੇ ਵੈਬੀਨਾਰਸ ਲੈ ਰਹੀ ਹੈ ਸਕੂਲ ਦਾ ਇੰਨਾ ਸਪੋਰਟ ਹੈ ਕਿ ਸਕੂਲ ਸਾਡੇ ਟੀਚਰਸ ਨੂੰ ਵੈਬੀਨਾਰ ਅਟੈਂਡ ਕਰਨ ਵਾਸਤੇ ਚਾਹੇ ਆਫਲਾਈਨ ਹੈ ਚਾਹੇ ਆਨਲਾਈਨ ਹੈ ਉਹ ਅਲਾਓ ਕਰ ਰਿਹਾ ਔਰ ਡਿਵੈਲਪਮੈਂਟ ਹੋ ਰਹੀ ਹੈ ਕੁਛ ਸਮੇਂ ਬਾਅਦ ਜਿਸ ਤਰ੍ਹਾਂ ਫਸਟ ਗਲੋਰੀ ਸੀ ਸਾਡੇ GHPS ਦੀ ਉਹ ਦੁਬਾਰਾ ਆਏਗੀ 100% ਆਏਗੀ ਮੈਮ ਸਕੂਲ ਦੇ ਵਿੱਚ ਬੱਚਿਆਂ ਨੂੰ ਕੀ ਫੈਸਿਲਿਟੀਆਂ ਦਿੱਤੀਆਂ ਜਾ ਰਹੀਆਂ ਨੇ ਕਿ ਜਿਸ ਤਰੀਕੇ ਨਾਲ ਬੱਚੇ ਕਿ ਅੱਗੇ ਵਧਣ ਦੇਖੋ ਫੈਸਿਲਿਟੀਜ਼ ਤਾਂ ਬਹੁਤ ਜ਼ਿਆਦਾ ਦਿੱਤੀਆਂ ਜਾ ਰਹੀਆਂ ਨੇ ਜਿਸ ਤਰ੍ਹਾਂ ਸਾਰੇ ਕਹਿੰਦੇ ਨੇ ਸਪੋਰਟਸ ਅਗਰ ਮੈਂ ਸਪੋਰਟਸ ਦੀ ਗੱਲ ਕਰਾਂ ਤਾਂ ਸਾਡਾ ਬੱਚਾ ਜ਼ੋਨਲ ਲੈਵਲ 'ਤੇ ਵੀ ਗਿਆ ਸਟੇਟ ਲੈਵਲ 'ਤੇ ਵੀ ਗਿਆ ਔਰ GHPS 'ਤੇ ਇੰਟਰਨੈਸ਼ਨਲ ਲੈਵਲ 'ਤੇ ਵੀ ਬੱਚੇ ਗਏ ਹੋਏ ਨੇ ਸਿਰਫ ਸਪੋਰਟਸ ਨਹੀਂ ਹੈ ਡਿਵਨਿਟੀ ਹੈ ਸਾਨੂੰ ਗੁਰਸਿੱਖੀ ਨਾਲ ਅਸੀਂ ਸਿਖਾਉਂਦੇ ਹਾਂ ਅਗਰ ਅਸੀਂ ਨਗਰ ਕੀਰਤਨ ਪ੍ਰੋਸੈਸ਼ਨ ਦੀ ਗੱਲ ਕਰੀਏ ਸਾਡੇ ਬੱਚੇ ਉਹਦੇ 'ਚ ਵੀ ਪਾਰਟੀਸਪੇਟ ਕਰਦੇ ਨੇ ਨਗਰ ਕੀਰਤਨ ਦੇ ਵਿੱਚ ਅਗਰ ਗੁਰਬਾਣੀ ਕਰਦੇ ਜਾ ਰਹੇ ਹੋ ਤਾਂ ਤੁਸੀਂ ਕਿੰਨੀ ਦੂਰ ਤੱਕ ਆਪਣਾ ਮੈਸੇਜ ਕਨਵੇ ਕਰ ਰਹੇ ਹੋ ਗੁਰਬਾਣੀ ਕੰਠ ਹੋ ਰਹੀ ਹੈ ਇੱਥੇ ਔਰ ਵੈਦਿਕ ਮੈਥ ਵਿੱਚ ਵੀ ਬਹੁਤ ਕੁਝ ਸਿਖਾਇਆ ਜਾ ਰਿਹਾ ਜਿੰਨੀ ਨਵੀਆਂ ਚੀਜ਼ਾਂ ਆਉਂਦੀਆਂ ਨੇ ਉਹ ਇੰਟਰੋਡਿਊਸ ਕੀਤੀਆਂ ਜਾਂਦੀਆਂ ਨੇ ਚਾਹੇ ਉਹ ਕਲਚਰਲ ਐਕਟੀਵਿਟੀ ਤੋਂ ਰਿਲੇਟਡ ਹੈ ਜ਼ੋਨਲ ਐਕਟੀਵਿਟੀ ਤੋਂ ਰਿਲੇਟਡ ਹੈ ਪਹਿਲਾਂ ਉਹ ਸਕੂਲ ਲੈਵਲ 'ਤੇ ਹੁੰਦੀ ਹੈ ਫਿਰ ਉਹਦੇ ਵਿੱਚੋਂ ਜਿਹੜਾ ਬੈਸਟ ਹੁੰਦਾ ਉਹ ਜ਼ੋਨਲ 'ਤੇ ਅਸੀਂ ਪਾਰਟੀਸਪੇਟ ਕਰਾਉਂਦੇ ਹਾਂ ਔਰ ਡਿਫਰੈਂਟ ਟਾਈਪ ਦੀ ਐਗਜੀਬਿਸ਼ਨਸ ਇੰਟਰੋਡਿਊਸ ਕੀਤੀ ਜਾ ਰਹੀ ਹੈ ਹੁਣ ਲਾਸਟ ਈਅਰ ਸਾਡੇ ਸਕੂਲ 'ਚ ਦਸੰਬਰ ਦੇ ਵਿੱਚ ਕੰਜ਼ਿਊਮਰ ਪ੍ਰੋਟੈਕਸ਼ਨ ਅਵੇਅਰਨੈਸ ਦਾ ਕੈਂਪ ਲੱਗਿਆ ਸੀ ਜਿਹਦੇ ਵਿੱਚ ਬੱਚਿਆਂ ਨੇ ਇੰਨਾ ਕੁਛ ਕੀਤਾ ਜੋ ਮੇਰੀ ਉਮੀਦ ਤੋਂ ਵੀ ਬਾਹਰ ਸੀ ਮੈਨੂੰ ਉਮੀਦ ਨਹੀਂ ਸੀ ਕਿ ਬੱਚੇ ਇੰਨਾ ਕੁਛ ਅੱਛਾ ਕਰਕੇ ਦਿਖਾਉਣਗੇ ਅਤੇ ਬੱਚਿਆਂ ਨੂੰ ਬਸ ਹਲਕੀ ਜਿਹੀ ਪੋਲਿਸ਼ ਕਰਨ ਦੀ ਉਹ ਤਿਆਰ ਕਰਨ ਦੀ ਲੋੜ ਹੈ ਬੱਚੇ ਆਪਣੇ ਆਪ ਚੱਲਦੇ ਨੇ ਮੈਮ ਤੁਸੀਂ ਸਾਡੇ ਚੈਨਲ ਦੇ ਥਰੂ ਸਾਡਾ ਖੇਡਦਾ ਪੰਜਾਬ ਗਲੋਬਲ ਮਿਡਾਸ ਦੇ ਚੈਨਲ ਦੇ ਥਰੂ ਕੀ ਮੈਸੇਜ ਦੇਣਾ ਚਾਹੋਗੇ ਔਰ ਸਾਨੂੰ ਅਸੀਂ ਅੱਜ ਇੱਥੇ ਆਏ ਤਾਂ ਤੁਹਾਨੂੰ ਨਾਲੇ ਕਿਵੇਂ ਦਾ ਲੱਗਿਆ ਦੇਖੋ ਪਹਿਲੀ ਗੱਲ ਤਾਂ ਤੁਹਾਡਾ ਜਿਸ ਤੁਸੀਂ ਆਏ ਤੁਸੀਂ ਫਸਟ ਟਾਈਮ ਮਿਲੇ ਮੈਂ ਤੁਹਾਨੂੰ ਪੁੱਛਿਆ ਕਿ ਤੁਸੀਂ ਕਿਹੜੇ ਚੈਨਲ ਤੋਂ ਹੋ ਉਸ ਤੋਂ ਪਤਾ ਲੱਗਿਆ ਕਿ ਤੁਸੀਂ ਇੱਕ ਕਮਿਊਨਿਟੀ ਬਾਰੇ ਸੋਚ ਰਹੇ ਹੋ ਅਤੇ ਇੰਨਾ ਅੱਛਾ ਵਿਚਾਰ ਲੈ ਕੇ ਜਦੋਂ ਕੋਈ ਮੈਦਾਨ 'ਤੇ ਉਤਰਦਾ ਤਾਂ ਉਹਦੀ ਫਤਿਹ ਤਾਂ ਹੁੰਦੀ ਹੁੰਦੀ ਹੈ ਪਹਿਲਾਂ ਤਾਂ ਮੈਂ ਤੁਹਾਨੂੰ ਕੋਂਗਰੈਚੁਲੇਟ ਕਰਾਂਗੀ ਕਿ ਤੁਸੀਂ ਸਾਰੇ GHPS ਕਵਰ ਕਰ ਰਹੇ ਹੋ ਔਰ ਸਾਡੀ ਅਪਗ੍ਰੇਸ਼ਨ ਵਾਸਤੇ ਸਾਡੀ ਪ੍ਰਮੋਸ਼ਨ ਵਾਸਤੇ ਜਿਹੜਾ ਇੰਨਾ ਅੱਛਾ ਕੰਮ ਕਰ ਰਹੇ ਹੋ ਸਭ ਤੋਂ ਪਹਿਲਾਂ ਤਾਂ ਉਹਦਾ ਬਹੁਤ ਜ਼ਿਆਦਾ ਥੈਂਕਸ ਹੈ ਔਰ ਮੈਨੂੰ ਪੂਰਾ ਉਮੀਦ ਹੈ ਕਿ ਸਾਰੇ GHPS ਤੋਂ ਤੁਹਾਨੂੰ ਬਹੁਤ ਹੀ ਅੱਛਾ ਸਪੋਰਟ ਮਿਲੇਗਾ ਔਰ ਸਦਾ ਚੜ੍ਹਦੀ ਕਲਾ 'ਚ ਤੁਸੀਂ ਨਜ਼ਰ ਆਓਗੇ ਬਾਕੀ ਮੈਮ ਸੰਗਤ ਨੂੰ ਤੁਸੀਂ ਕੀ ਮੈਸੇਜ ਦੇਣਾ ਚਾਹੋਗੇ ਸੰਗਤ ਨੂੰ ਤਾਂ ਇਹ ਮੈਸੇਜ ਦੇਣਾ ਚਾਹਾਂਗੇ ਕਿ ਬੱਚੇ ਨੂੰ ਗੁਰਸਿੱਖੀ ਨਾਲ ਜੋੜੋ ਆਪਣੀ ਮਾਂ ਬੋਲੀ ਪੰਜਾਬੀ ਨਾਲ ਜੋੜੋ ਅਗਰ ਘਰ 'ਚ ਅਸੀਂ ਮਾਂ ਬੋਲੀ ਪੰਜਾਬੀ ਯੂਜ ਕਰਾਂਗੇ ਗੁਰਸਿੱਖੀ ਨਾਲ ਬੱਚੇ ਨੂੰ ਜੋੜਾਂਗੇ ਤਾਂ ਬੱਚਾ ਅੱਛਾ ਹਿਊਮਨ ਬੀਂਗ ਬਣੇਗਾ ਮਤਲਬ ਐਜੂਕੇਸ਼ਨ ਅੱਛਾ ਹਿਊਮਨ ਬੀਂਗ 'ਤੇ ਪ੍ਰੈਸ਼ਰਾਈਜ਼ ਕਰਦੀ ਹੈ ਪ੍ਰੋਫੈਸ਼ਨਲਿਜ਼ਮ 'ਤੇ ਨਹੀਂ ਪ੍ਰੋਫੈਸ਼ਨਲਿਜ਼ਮ ਤਾਂ ਕੋਈ ਵੀ ਬਣ ਜਾਏਗਾ ਪੈਸਾ ਤਾਂ ਕੋਈ ਵੀ ਕਮਾ ਲੇਗਾ ਬਟ ਪੈਸਾ ਕਮਾਉਣ ਦੇ ਨਾਲ ਨਾਲ ਅਗਰ ਅੱਛਾ ਇੱਕ ਨੋਬਲ ਕੋਸਟ ਅਸੀਂ ਕਰਤਾ ਰੋਜ਼ ਦਾ ਇੱਕ ਅੱਛਾ ਜਿਸ ਕਹਿੰਦੇ ਕਾਇੰਡ ਆਫ ਐਕਟ ਕਿ ਇੱਕ ਰੋਜ਼ ਦਾ ਅੱਛਾ ਕੰਮ ਕਰੋ ਅਤੇ ਤਸੱਲੀ ਮਿਲਦੀ ਹੈ ਔਰ ਇਸ ਨੂੰ ਸਪਰੈਡ ਕਰੋ ਕੋਈ ਵੀ ਕਿਤੇ ਵੀ ਤੁਹਾਨੂੰ ਨਜ਼ਰ ਆਉਂਦਾ ਨਾ ਮੁਸ਼ਕਿਲ ਦੇ ਵਿੱਚ ਅੱਗੇ ਹੋ ਕੇ ਉਹਦੀ ਹੈਲਪ ਕਰੋ ਉਹਨੂੰ ਇਹ ਤਕਲੀਫ ਨਾ ਹੋਏ ਕਿ ਨਹੀਂ ਮੇਰੇ ਤੋਂ ਇਹ ਨਹੀਂ ਹੋ ਰਿਹਾ ਸਤਿ ਸ਼੍ਰੀ ਅਕਾਲ ਮੈਮ ਬਹੁਤ ਹੀ ਵਧੀਆ ਲੱਗਿਆ ਆਪ ਜੀ ਨੂੰ ਮਿਲ ਕੇ ਆਪ ਜੀ ਦੇ ਵਿਚਾਰ ਬਹੁਤ ਵਧੀਆ ਸੀ ਔਰ ਤੁਸੀਂ ਇੰਨਾ ਸਾਰਿਆਂ ਬਾਰੇ ਸੋਚ ਰਹੇ ਹੋ ਸੰਗਤ ਬਾਰੇ ਔਰ ਬੱਚਿਆਂ ਨੂੰ ਇੰਨਾ ਸਪੋਰਟ ਕਰ ਰਹੇ ਹੋ ਇੰਨੀ ਅੱਛੀ ਐਜੂਕੇਸ਼ਨ ਦੇ ਰਹੇ ਹੋ ਉਹਦੇ ਵਾਸਤੇ ਬਹੁਤ ਬਹੁਤ ਧੰਨਵਾਦ ਥੈਂਕ ਯੂ ਸੋ ਮਚ Yeah.
ਸ਼ਕਾਲ ਜੀ ਮੈਮ ਆਪ ਜੀ ਦਾ ਨਾਮ ਮਿਸਿਸ ਗੁਰਦੀਪ ਮੈਮ ਆਪ ਜੀ ਦਾ ਬੈਕਗ੍ਰਾਉਂਡ ਕੀ ਹੈਗਾ ਮੈਂ ਨਰਸਰੀ ਟ੍ਰੇਨਿੰਗ ਵੀ ਕੀਤੀ ਹੋਈ ਹੈ ਔਰ ਬੀ ਐਡ ਵੀ ਕੀਤਾ ਹੋਇਆ ਦੋਨੋਂ ਚੀਜ਼ਾਂ ਕੀਤੀਆਂ ਹੋਈਆਂ ਅਤੇ ਇਸ ਕਰਕੇ ਨਰਸਰੀ ਦੇ ਸਟੂਡੈਂਟਸ ਨੂੰ ਵੀ ਮੈਂ ਟੈਕਲ ਕਰ ਲੈਂਦੀ ਹਾਂ ਔਰ ਕਲਾਸ 1 ਪ੍ਰਾਇਮਰੀ ਸੈਕਸ਼ਨ ਸਾਰੇ ਮੈਮ ਕਿਹੜੇ ਕਿਹੜੇ ਸਬਜੈਕਟ ਕਰਵਾਉਂਦੇ ਹੋ ਤੁਸੀਂ ਬੱਚਿਆਂ ਨੂੰ ਮੇਰੇ ਕੋਲ ਇੰਗਲਿਸ਼ ਹਿੰਦੀ ਮੈਥਸ EVS ਡਿਵਨਿਟੀ ਆਰਟ ਆਲ ਸਬਜੈਕਟਸ ਆਲ ਸਬਜੈਕਟ ਕਰਵਾਉਂਦੇ ਹੋ ਮੈਮ ਕਿੰਨੇ ਸਾਲਾਂ ਤੋਂ ਤੁਸੀਂ ਇੱਥੇ ਸਕੂਲ 'ਚੋਂ ਮੈਂ 1991 ਤੋਂ ਹਾਂ ਇਸ ਸਕੂਲ 'ਚ ਔਰ ਕਾਫੀ ਸਾਲ ਹੋ ਗਏ ਬੱਚਿਆਂ ਦੇ ਨਾਲ ਕੰਮ ਕਰਦੇ ਹੋਏ ਔਰ ਬਹੁਤ ਅੱਛਾ ਲੱਗਦਾ ਹੈ ਕਿਉਂਕਿ ਪ੍ਰਾਇਮਰੀ ਦੇ ਬੱਚੇ ਜਿਹੜੇ ਨੇ ਉਹ ਬਿਲਕੁਲ ਸਾਨੂੰ ਜਿਸ ਤਰ੍ਹਾਂ ਮਦਰ ਨੂੰ ਪਿਆਰ ਕਰਦੇ ਨੇ ਉਸ ਤਰ੍ਹਾਂ ਹੀ ਸਾਨੂੰ ਪਿਆਰ ਕਰਦੇ ਨੇ ਔਰ ਅਸੀਂ ਵੀ ਆਪਣੇ ਬੱਚਿਆਂ ਤੋਂ ਜ਼ਿਆਦਾ ਇਹਨਾਂ ਬੱਚਿਆਂ ਨੂੰ ਟਾਈਮ ਡਿਵੋਟ ਕਰਦੇ ਹਾਂ ਔਰ ਬਹੁਤ ਲਵਿੰਗ ਨੇ ਔਰ ਬਹੁਤ ਹੀ ਕੇਅਰਿੰਗ ਬਹੁਤ ਕੇਅਰ ਵੀ ਕਰਨੀ ਪੈਂਦੀ ਇਹਨਾਂ ਬੱਚਿਆਂ ਦੀ ਲੇਕਿਨ ਉਹ ਪਿਆਰ ਵੀ ਬਹੁਤ ਕਰਦੇ ਨੇ ਮੈਮ 91 'ਚ ਹੀ ਤੁਸੀਂ ਇਸੇ ਸਕੂਲ ਦੇ ਵਿੱਚ ਹੋ ਹਾਂਜੀ ਸੇਮ ਫਤਿਹਨਗਰ 'ਚ ਅਤੇ ਮੈਮ ਜਿਸ ਤਰ੍ਹਾਂ ਤੁਸੀਂ ਇੰਨੇ ਪੁਰਾਣੇ ਟੀਚਰ ਹੋ 91 ਤੋਂ ਅਤੇ ਮੈਮ ਇੱਕ ਜਾਣਨਾ ਚਾਹਾਂਗੇ ਤੁਹਾਡੇ ਕੋਲ ਕਿ 2 ਈਅਰ ਆਫਟਰ ਔਰ 2 ਈਅਰ ਬਿਫੋਰ ਕੋਵਿਡ ਰਿਜ਼ਲਟ ਕੀ ਰਿਹਾ ਬੱਚਿਆਂ ਦਾ ਪਰਸੈਂਟੇਜ ਏਜ ਕੀ ਰਹੀ ਔਰ ਬੱਚਿਆਂ ਦਾ ਕੀ ਸਟਰਗਲ ਰਿਹਾ ਮੈਮ ਦੇਖੋ ਮੈਮ ਜਦੋਂ ਕੋਵਿਡ ਆਇਆ ਤਾਂ ਸਾਡੇ ਸਕੂਲ ਨੇ ਵੀ ਬੜੇ ਉਪਰਾਲੇ ਕੀਤੇ ਨੇ ਅਸੀਂ ਜਿਸ ਤਰ੍ਹਾਂ ਔਨਲਾਈਨ ਕਲਾਸਿਸ ਲਿੱਤੀਆਂ ਨੇ ਅਤੇ ਔਨਲਾਈਨ ਕਲਾਸਿਸ 'ਚ ਵੀ ਸਾਡੇ ਨਾਲ ਮਤਲਬ ਪੇਰੈਂਟਸ ਇਤਨਾ ਕੋਆਪਰੇਟ ਕੀਤਾ ਕਿ ਸਾਨੂੰ ਲੱਗਿਆ ਹੀ ਨਹੀਂ ਕਿ ਅਸੀਂ ਔਨਲਾਈਨ ਕਲਾਸਿਸ ਲੈ ਰਹੇ ਹਾਂ ਔਨਲਾਈਨ ਕਲਾਸਿਸ 'ਚ ਵੀ ਅਸੀਂ ਪੂਰੇ ਆਰਟ ਕੰਪੀਟੀਸ਼ਨਸ ਔਰ ਫੰਕਸ਼ਨਸ ਜਿਸ ਤਰ੍ਹਾਂ ਹੁੰਦੇ ਨੇ ਡਾਂਸਿਸ ਹੁੰਦੇ ਨੇ ਯੋਗਾ ਕਲਾਸਿਸ ਹੁੰਦੀ ਨੇ ਅਸੀਂ ਸਭ ਕੁਝ ਉਸ ਤਰ੍ਹਾਂ ਹੀ ਲਿੱਤਾ ਜਿਸ ਤਰ੍ਹਾਂ ਅਸੀਂ ਔਫਲਾਈਨ ਕਲਾਸਿਸ ਲੈਂਦੇ ਹਾਂ ਅਤੇ ਪੇਰੈਂਟਸ ਨੇ ਸਾਨੂੰ ਕੋਆਪਰੇਟ ਬਹੁਤ ਕੀਤਾ ਔਰ ਉਹਦਾ ਵੀ ਰਿਜ਼ਲਟ ਸਾਡਾ ਇਸ ਤਰ੍ਹਾਂ ਹੀ ਆਇਆ ਜਿਸ ਤਰ੍ਹਾਂ ਸਾਡਾ ਔਫਲਾਈਨ ਦਾ ਆਉਂਦਾ ਪੇਰੈਂਟਸ ਬਹੁਤ ਕੋਆਪਰੇਟਿਵ ਸੀ ਔਰ ਥਰੂ ਆਊਟ ਦਾ 2 ਈਅਰਸ ਮਤਲਬ ਬੱਚਿਆਂ ਨੇ ਵੀ ਬਹੁਤ ਕੋਆਪਰੇਟ ਕੀਤਾ ਔਰ ਤੁਸੀਂ ਸਾਡੀ ਕਾਪੀਜ਼ ਹੋ ਤੁਸੀਂ ਦੇਖੋਗੇ ਤੁਹਾਨੂੰ ਲੱਗੇਗਾ ਨਹੀਂ ਕਿ ਅਸੀਂ ਔਨਲਾਈਨ ਪੜ੍ਹਾ ਰਹੇ ਸੀ ਜਾਂ ਔਫਲਾਈਨ ਪੜ੍ਹਾ ਰਹੇ ਸੀ ਮੈਮ ਸਕੂਲ 'ਚ ਕੀ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਬੱਚਿਆਂ ਵਾਸਤੇ ਕੀ ਅਦਰ ਕੀ ਫੈਸਿਲਿਟੀ ਔਰ ਕੀ ਕਰਵਾਇਆ ਜਾ ਰਿਹਾ ਹੈਗਾ ਬੱਚਿਆਂ ਨੂੰ ਪ੍ਰਾਇਮਰੀ ਦੇ ਬੱਚਿਆਂ ਵਾਸਤੇ ਸਾਡਾ ਇੱਕ ਸਭ ਤੋਂ ਵੱਡਾ ਹੈਗਾ ICT ਰੂਮ ਜਿਹਦੇ 'ਚ ਅਸੀਂ ਬੱਚਿਆਂ ਨੂੰ ਐਜੂਕੇਸ਼ਨਲ ਮੂਵੀਜ਼ ਦਿਖਾਉਂਦੇ ਹਾਂ ਕਾਰਟੂਨ ਮੂਵੀਜ਼ ਹੋ ਗਈਆਂ ਕੋਈ ਫੰਕਸ਼ਨਸ ਆਉਂਦੇ ਨੇ ਜਾਂ ਕੋਈ ਇਸ ਤਰ੍ਹਾਂ ਦੀ ਮੂਵੀਜ਼ ਆਉਂਦੀਆਂ ਜਿਵੇਂ ਬੰਦਾ ਸਿੰਘ ਬਹਾਦੁਰ ਆਈ ਸੀ 4 ਸਾਹਿਬਜ਼ਾਦੇ ਆਏ ਸੀ ਅਤੇ ਉਹ ਬੱਚਿਆਂ ਨੂੰ ਡਿਵਨਿਟੀ ਦੇ ਨਾਲ ਵੀ ਜੋੜਦੇ ਨੇ ਅਤੇ ਇਸ ਤਰ੍ਹਾਂ ਹੀ ਅਸੀਂ ਜਿੰਨੇ ਸਾਡੇ ਫੰਕਸ਼ਨਸ ਹੁੰਦੇ ਨੇ ਜਿੰਨੇ ਵੀ ਸਾਡੇ ਮੇਨ ਫੈਸਟੀਵਲਸ ਹੁੰਦੇ ਨੇ ਉਹ ਅਸੀਂ ਸਾਰੇ ਸੈਲੀਬ੍ਰੇਟ ਕਰਦੇ ਹਾਂ ਇੱਕ ਬੱਚਿਆਂ ਦਾ ਪਲੇਅ ਗਰਾਊਂਡ ਜਿਸ ਤਰ੍ਹਾਂ ਸਾਡਾ ਹੈਗਾ ਨਰਸਰੀ ਦੇ ਬੱਚਿਆਂ ਪ੍ਰਾਇਮਰੀ ਦੇ ਬੱਚਿਆਂ ਵਾਸਤੇ ਇੱਕ ਸਾਡਾ ਪਲੇਅ ਰੂਮ ਹੈਗਾ ਜਿਹਦੇ 'ਚ ਸਾਡੇ ਕੋਲ ਛੋਟੇ ਛੋਟੇ ਟੋਇਜ਼ ਨੇ ਜਿਸ ਤਰ੍ਹਾਂ ਮੋਂਟੈਂਸਰੀ ਓਪਰੇਟਰਸ ਨੇ ਜਿਹਦੇ ਨਾਲ ਬੱਚਿਆਂ ਨੂੰ ਆਈ ਐਂਡ ਹੈਂਡ ਕੋਆਰਡੀਨੇਸ਼ਨ ਦਾ ਸਿਖਾਇਆ ਜਾਂਦਾ ਜਿਸ ਤਰ੍ਹਾਂ ਸ਼ੂ ਲੇਸਿਸ ਟਾਈ ਕਰਨਾ ਬਟਨਸ ਲਗਾਉਣਾ ਟਿਚ ਬਟਨ ਲਗਾਉਣਾ ਇਸ ਤਰ੍ਹਾਂ ਦੀ ਐਕਟੀਵਿਟੀਜ਼ ਸਾਰੀ ਉਹਨਾਂ ਨੂੰ ਕਰਾਈ ਜਾਂਦੀਆਂ ਨੇ ਥੈਂਕ ਯੂ ਸੋ ਮਚ ਮੈਮ ਬਹੁਤ ਵਧੀਆ ਲੱਗਿਆ ਆਪ ਜੀ ਨੂੰ ਮਿਲ ਕੇ ਇੱਕ ਸੰਗਤ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਤੁਸੀਂ ਸਾਡਾ ਖੇਡਦਾ ਪੰਜਾਬ ਚੈਨਲ ਦੇ ਥਰੂ ਖੇਡਦਾ ਪੰਜਾਬ ਦੇ ਚੈਨਲ ਦੇ ਥਰੂ ਮੈਂ ਇਹ ਕਹਿਣਾ ਚਾਹਾਂਗੀ ਕਿ ਸਕੂਲ 'ਚ ਦੇਖੋ ਸਾਰੇ ਅੱਛੇ ਨੇ ਲੇਕਿਨ ਅਸੀਂ ਅਗਰ ਬੱਚਿਆਂ ਨੂੰ ਆਪਣੀ ਸਿੱਖੀ ਵੱਲ ਲੈ ਕੇ ਜਾਣਾ ਅਤੇ ਜਿਹੜੇ ਸਿੱਖੀ ਸਕੂਲ ਨੇ ਇਹਨਾਂ ਨੂੰ ਵਧਾਵਾ ਦੇਣ ਅਤੇ ਬੱਚਿਆਂ ਨੂੰ ਇਹ ਸਿੱਖੀ ਸਕੂਲਾਂ 'ਚ ਪਾਉਣ ਕਿਉਂਕਿ ਇੱਥੇ ਐਜੂਕੇਸ਼ਨ ਜਿਹੜੀ ਅਕੈਡਮਿਕ ਦੇ ਨਾਲ ਨਾਲ ਅਸੀਂ ਬੱਚਿਆਂ ਨੂੰ ਡਿਵਨਿਟੀ ਦਾ ਜਿਹੜਾ ਦਿੰਦੇ ਹਾਂ ਨਾ ਬੱਚਿਆਂ ਨੂੰ ਜਿਸ ਤਰ੍ਹਾਂ ਪੰਜਾਬੀ ਪੜ੍ਹਾਉਂਦੇ ਹਾਂ ਪੰਜਾਬੀ ਓਰਲ ਵੀ ਰਿਟਨ ਵੀ ਔਰ ਉਸ ਤੋਂ ਬਾਅਦ ਆਪਣੇ ਗੁਰੂਆਂ ਦੇ ਨਾਲ ਜੋੜਨੇ ਹਾਂ ਔਰ ਸਿੱਖੀ ਦੇ ਜਿੰਨੇ ਵੀ ਪ੍ਰੋਗਰਾਮਸ ਹੁੰਦੇ ਨੇ ਜਿੰਨੇ ਵੀ ਉਪਰਾਲੇ ਹੁੰਦੇ ਨੇ ਉਹ ਸਾਡੇ ਇਸ ਤਰ੍ਹਾਂ ਜਿਵੇਂ ਸਾਡੇ ਸ਼ੀਸ਼ਗੰਜ ਗੁਰਦੁਆਰੇ ਦੇ ਨਾਲ ਜਿਹੜਾ ਲਾਲ ਕਿਲੇ ਸਾਡਾ ਇੰਨਾ ਵੱਡਾ ਪ੍ਰੋਗਰਾਮ ਹੋਇਆ ਸਾਡੇ ਫਤਿਹਨਗਰ ਬ੍ਰਾਂਚ ਦੇ ਬੱਚੇ ਨੇ ਸਾਰੀ ਉਹਦੀ ਅਗਵਾਈ ਕੀਤੀ ਹੈ ਬਹੁਤ ਹੀ ਅੱਛਾ ਪ੍ਰੋਗਰਾਮ ਹੋਇਆ ਸੀ ਅਤੇ ਬੱਚਿਆਂ ਨੂੰ ਇੰਟਰਸਟ ਵੀ ਆਉਂਦਾ ਹੈ ਕਿ ਅਸੀਂ ਆਪਣੇ ਗੁਰੂਆਂ ਨਾਲ ਜੁੜੀਏ ਅਤੇ ਪੰਜਾਬੀ ਨਾਲ ਜੁੜੀਏ ਅਤੇ ਇਸ ਕਰਕੇ ਮੈਂ ਚਾਹਾਂਗੀ ਕਿ ਬੱਚਿਆਂ ਨੂੰ ਜ਼ਿਆਦਾ ਤੋਂ ਜ਼ਿਆਦਾ ਸਿਖਾਉਣ ਵਾਸਤੇ ਤੁਸੀਂ ਇਹਨਾਂ ਸਕੂਲਾਂ 'ਚ ਜ਼ਰੂਰ ਪਾਓ ਬੱਚਿਆਂ ਨੂੰ ਮੈਮ ਜਿਸ ਤਰ੍ਹਾਂ ਸਾਡਾ ਗਲੋਬਲ ਮੇਡਾਸ ਖੇਡਦਾ ਪੰਜਾਬ ਅਸੀਂ ਚੈਨਲ ਹੈ ਅਤੇ ਸਾਡੇ ਚੈਨਲ ਅਸੀਂ ਤੁਹਾਡੇ ਆਏ ਹੈਗੇ ਹਾਂ ਸਕੂਲ ਵਿੱਚ ਅਸੀਂ ਪੂਰੇ GSP ਸਕੂਲ ਕਵਰ ਕਰ ਰਹੇ ਹੈਗੇ ਹਾਂ ਅਤੇ ਸਾਡੇ ਵਾਸਤੇ ਕੀ ਮੈਸੇਜ ਹੈ ਤੁਹਾਡਾ ਤੁਹਾਨੂੰ ਕਿਵੇਂ ਦਾ ਮਹਿਸੂਸ ਹੋਇਆ ਜੇਕਰ ਅਸੀਂ ਇੱਥੇ ਆਏ ਹਾਂ ਤਾਂ ਇੱਕ ਤਾਂ ਪਹਿਲਾਂ ਤੁਹਾਡਾ ਬਹੁਤ ਬਹੁਤ ਥੈਂਕਸ ਕਿ ਤੁਸੀਂ ਇੱਧਰ ਆਏ ਹੋ ਔਰ ਸਾਡੇ ਸਕੂਲਾਂ ਨੂੰ ਤੁਸੀਂ ਕਵਰ ਕੀਤਾ ਔਰ ਅਸੀਂ ਇਹੀ ਕਹਿਣਾ ਚਾਹਾਂਗੇ ਕਿ ਇਸ ਤਰ੍ਹਾਂ ਦੇ ਚੈਨਲਸ ਜਿਹੜੇ ਨੇ ਉਹ ਸਾਡੇ ਬੱਚਿਆਂ ਵਾਸਤੇ ਸਾਡੇ ਸਕੂਲਸ ਵਾਸਤੇ ਸਾਡੇ ਕੌਮ ਵਾਸਤੇ ਬਹੁਤ ਹੀ ਅੱਛੇ ਨੇ ਜਿਹੜੇ ਸਿੱਖੀ ਨੂੰ ਹੋਰ ਸਿੱਖੀ ਬੱਚਿਆਂ ਨੂੰ ਅੱਗੇ ਲਿਜਾਂਦੇ ਨੇ ਅਤੇ ਅਸੀਂ ਆਪਣੇ ਸਾਰੇ ਸਕੂਲਸ ਔਰ ਬ੍ਰਾਂਚਿਸ ਤਰਫੋਂ ਤੁਹਾਡਾ ਬਹੁਤ ਬਹੁਤ ਥੈਂਕਸ ਕਰਨੇ ਆ ਥੈਂਕ ਯੂ ਮੈਮ ਥੈਂਕ ਯੂ ਥੈਂਕ ਯੂ ਸਤਿ ਸ਼੍ਰੀ ਅਕਾਲ ਜੀ ਅੱਜ ਅਸੀਂ ਆਏ ਹੈਗੇ ਹਾਂ ਗਰਾਊਂਡ ਵਿੱਚ ਅਤੇ ਸਪੋਰਟ ਦੇ ਟੀਚਰ ਨੂੰ ਮਿਲਦੇ ਹੈਗੇ ਹਾਂ ਪਰਮਿੰਦਰ ਸਿੰਘ ਜੀ ਨੂੰ ਅਤੇ ਉਹ ਪੁੱਛਦੇ ਹੈਗੇ ਹਾਂ ਬੱਚਿਆਂ ਨੂੰ ਕਿਸ ਤਰੀਕੇ ਨਾਲ ਕੀ ਸਪੋਰਟ ਦੇ ਵਿੱਚ ਕਰਵਾਉਂਦੇ ਹੈਗੇ ਸਤਿ ਸ਼੍ਰੀ ਅਕਾਲ ਸਰ ਜੀ ਸਤਿ ਸ਼੍ਰੀ ਅਕਾਲ ਮੈਮ ਸਤਿ ਸ਼੍ਰੀ ਅਕਾਲ ਕੀ ਨਾਂ
ਪਰਵਿੰਦਰ ਸਰ ਜੀ ਆਪ ਜੀ ਦਾ ਕੀ ਬੈਕਗ੍ਰਾਉਂਡ ਹੈਗਾ ਮੈਂ ਐਜ਼ ਏ ਸਪੋਰਟਸ ਟੀਚਰ ਮੇਰੇ ਮਾਸਟਰ ਡਿਗਰੀ ਹੈ ਮੈਂ ਸਪੋਰਟਸ ਟੀਚਰ ਕਈ ਸਾਲਾਂ ਤੋਂ ਹਾਂ ਇੱਥੇ ਔਰ ਬੜਾ ਸਕੂਲ ਬੱਚਿਆਂ ਦੀ ਗਰੋਥ ਔਰ ਉਦਾਂ ਦੇ ਉੱਤੇ ਸਪੋਰਟਸ ਦੀ ਔਰ ਸਪੈਸ਼ਲ ਕਿਸ ਤਰ੍ਹਾਂ ਇੰਟਰੈਕਟ ਕਰਦੇ ਨੇ ਇਹ ਸਭ ਚੀਜ਼ਾਂ 'ਤੇ ਫੋਕਸ ਕਰਕੇ ਓਵਰਆਲ ਪਰਸਨੈਲਿਟੀ ਉੱਤੇ ਬੱਚਿਆਂ ਨੂੰ ਜ਼ਿਆਦਾ ਫੋਕਸ ਕਰਦੇ ਹਾਂ ਇੱਥੇ ਅਤੇ ਬਹੁਤ ਸਾਰੀਆਂ ਗੇਮਸ ਅਸੀਂ ਅਪਲਾਈ ਕਰਾਉਂਦੇ ਹਾਂ ਡੂਰਿੰਗ ਬਿਫੋਰ ਸਕੂਲ ਵੀ ਅਸੀਂ ਕੈਂਪ ਲਾਉਂਦੇ ਹਾਂ ਬਿਫੋਰ ਸਕੂਲ ਯਾਨੀ ਕਿ 6:45 ਦੇ ਕਰੀਬ ਸਕੇਟਿੰਗ ਸ਼ੁਰੂ ਕਰ ਹੁੰਦੀ ਹੈ ਜਦੋਂ ਕੰਪੀਟੀਸ਼ਨ ਦਾ ਟਾਈਮ ਆਉਂਦਾ ਪਹਿਲੇ ਸਿਲੈਕਟ ਕਰਦੇ ਹਾਂ ਫਿਰ ਸਿਲੈਕਟ ਤੋਂ ਬਾਅਦ ਫਿਰ ਉਹਨਾਂ ਨੂੰ ਇਸ ਤਰ੍ਹਾਂ ਫਿਰ ਸਕੂਲ ਦੇ ਵਿੱਚ ਹੈ ਫਿਰ ਆਫਟਰ ਸਕੂਲ ਜਿਹੜਾ ਉਹ ਜਦੋਂ ਅਸੀਂ ਕੰਪੀਟੀਸ਼ਨ ਦਾ ਟਾਈਮ ਹੁੰਦਾ ਫਿਰ ਅਸੀਂ ਬੱਚਿਆਂ ਨੂੰ ਅਪਲਾਈ ਕਰਦੇ ਹਾਂ ਬਾਕੀ ਗੇਮਸ ਪੀਰੀਅਡ 'ਚ ਇੱਥੇ ਬਹੁਤ ਸਾਰੀ ਫੈਸਿਲਿਟੀਜ਼ ਹੈ ਜਿਹਦਾ ਨਾਮ ਟੇਬਲ ਟੈਨਿਸ ਤੁਸੀਂ ਦੇਖਿਆ ਥੱਲੇ ਉਹਦੀ ਟੇਬਲ ਟੈਨਿਸ 'ਚ ਅਪਲਾਈ ਕਰਾਉਂਦੇ ਹਾਂ ਗਰਲਜ਼ ਦੇ ਤਿੰਨੋਂ ਕੈਟਾਗਰੀਜ਼ ਹੈਗੀਆਂ ਸਬ ਜੂਨੀਅਰ ਜੂਨੀਅਰ ਐਂਡ ਸੀਨੀਅਰ ਅਤੇ ਬਾਸਕਿਟਬਾਲ ਹੈ ਵਾਲੀਬਾਲ ਹੈ ਅਤੇ ਅਸੀਂ ਪਾਰਟੀਸਪੇਸ਼ਨ ਉਹ ਬੱਚੇ ਦੀ ਫਿਟਨੈਸ ਉੱਤੇ ਜ਼ਿਆਦਾ ਧਿਆਨ ਕਰਕੇ ਅਤੇ ਉਹਨੂੰ ਕੰਪੀਟੀਸ਼ਨ ਪਾਰਟੀਸਪੇਟ ਕਰਾਉਂਦੇ ਹਾਂ ਸਾਡੇ ਇੱਥੇ ਬੜੇ ਤਰ੍ਹਾਂ ਦੇ ਕੰਪੀਟੀਸ਼ਨਸ ਆਉਂਦੇ ਨੇ ਇੰਟਰ ਜ਼ੋਨ ਕੰਪੀਟੀਸ਼ਨ ਆਉਂਦਾ ਜ਼ੋਨਲ ਜੋ ਜ਼ੋਨ 14 'ਚ ਘੱਟੋ ਘੱਟ ਇੱਥੇ 80 ਕੁ ਸਕੂਲ ਹੈਗੇ ਨੇ ਆਸ ਪਾਸ ਜਿਹੜੇ ਪਾਰਟੀਸਪੇਸ਼ਨ ਕਰਦੇ ਨੇ ਅਤੇ ਅਸੀਂ 1-2 ਸਾਲ ਕੋਵਿਡ ਤੋਂ ਪਹਿਲੇ ਅਸੀਂ ਬੈਸਟ ਐਥਲੀਟ ਅਤੇ ਚੈਂਪੀਅਨਸ਼ਿਪ ਦੀ ਅਸੀਂ ਟਰੋਫੀ ਵੀ ਲਈ ਹੋਈ ਹੈ ਜਿਹੜੇ ਬੱਚੇ ਸਾਡੇ ਸਿੱਖਾਂ ਬੱਚੇ ਬੜੇ ਸਟਰੋਂਗ ਨੇ ਜਿਹੜੇ ਅੱਛੇ ਥਰੋ ਅਚੀਵਮੈਂਟ ਵੀ ਅੱਛੇ ਨੇ ਉਹਨਾਂ ਨੇ ਅਤੇ ਉਹ ਹੁਣ ਪਾਸ ਆਊਟ ਹੋ ਗਏ ਨਵੇਂ ਜਿਹੜੇ ਬੱਚੇ ਆ ਉਹ ਜੇ ਤਿਆਰ ਹੋ ਰਹੇ ਨੇ ਅਤੇ ਔਨ ਦਾ ਵੇ ਨੇ ਉਹਦੇ ਵਿੱਚ ਕਰਦੇ ਨੇ ਅਤੇ ਹੁਣ ਲਾਸਟ ਈਅਰ ਵੀ ਸਾਡਾ ਜਿਹੜਾ ਬੱਚੇ ਬਾਸਕਿਟਬਾਲ ਦੇ ਵਿੱਚ 2nd ਪੁਜੀਸ਼ਨ ਲੈ ਕੇ ਆਏ ਸੀ ਬਾਲਾ ਪ੍ਰੀਤਮ ਇੰਟਰ GHPS ਹੋਇਆ ਸੀ ਅਤੇ ਉਹਦੇ ਵਿੱਚੋਂ ਬੱਚੇ 2nd ਲੈ ਕੇ ਆਏ ਨੇ ਹੈਂਡਬਾਲ ਦੇ ਵਿੱਚ 3rd ਪਲੇਸ ਸੀ ਅਤੇ ਇਸੇ ਤਰ੍ਹਾਂ ਪਾਰਟੀਸਪੇਸ਼ਨ ਜਿਹੜੀ ਬਹੁਤ ਅੱਛਾ ਹੋ ਰਿਹਾ ਔਰ ਅਦਰ ਕੀ ਐਕਟੀਵਿਟੀ ਕਰਵਾਈ ਜਾਂਦੀ ਹੈ ਬੱਚਿਆਂ ਨੂੰ ਔਰ ਬੱਚਿਆਂ ਨੂੰ ਸਪੋਰਟਸ 'ਚ ਕੀ ਬੈਨੀਫਿਟ ਨੇ ਸਪੋਰਟਸ ਦੇ ਸਪੋਰਟਸ ਇੱਕ ਐਸਾ ਚੀਜ਼ ਹੈਗੀ ਹੈ ਉਹ ਇੱਕ ਪਰਸਨੈਲਿਟੀ ਚੇਂਜ ਕਰ ਦਿੰਦਾ ਉਹ ਬੱਚਾ ਆਈ ਕੰਟੈਕਟ ਕਰਕੇ ਗੱਲ ਕਰਦਾ ਬੱਚਾ ਉਹ ਬੜਾ ਤੁਹਾਡੇ ਕੋਲ ਡਰਦਾ ਨਹੀਂ ਹੈ ਉਹ ਬੱਚਾ ਆਪਣੇ ਪਲੱਸ ਪੁਆਇੰਟ ਔਰ ਮਾਈਨਸ ਪੁਆਇੰਟ ਨੂੰ ਇੱਕ ਟੀਚਰ ਨਾਲ ਰਿਕੋਗਨਾਈਜ਼ ਕਰਦਾ ਉਹ ਟੀਚਰ ਜਿਹੜਾ ਉਹਨੂੰ ਬੜਾ ਐਜ਼ ਏ ਕਿਸ ਟਾਈਮ ਬੱਚਾ ਬੱਚਾ ਜਦੋਂ ਐਜ਼ ਏ ਫਰੈਂਡ ਦੇਖ ਕਰਨਾ ਪੈਂਦਾ ਕਦੀ ਕਦੀ ਐਜ਼ ਏ ਰਿਲੇਟਿਵ ਡੀਲ ਕਰਨਾ ਪੈਂਦਾ ਬੱਚੇ ਨੂੰ ਔਰ ਬੱਚਿਆਂ ਦੇ ਹਰ ਟੈਂਪਰਾਮੈਂਟ ਨੂੰ ਟੀਚਰ ਇੱਕ ਟੈਕਨੀਕ ਨਾਲ ਨਹੀਂ ਟੈਕਲ ਕਰਦਾ ਡਿਫਰੈਂਟ ਟੈਕਨੀਕ ਨਾਲ ਟੈਕਲ ਕਰਕੇ ਅਤੇ ਬੱਚਿਆਂ ਦੀ ਓਵਰਆਲ ਬੱਚਿਆਂ ਦੇ ਪੇਰੈਂਟਸ ਨਾਲ ਵੀ ਅਸੀਂ ਸਾਡਾ ਸਪੋਰਟਸ ਵਾਲਿਆਂ ਦੇ ਨਾਲ ਬੜਾ ਕੰਟੈਕਟ ਹੈ ਕਿਉਂਕਿ ਉਹ ਬੱਚਿਆਂ ਦੇ ਜਿਹੜੇ ਪੇਰੈਂਟਸ ਨੇ ਉਹ ਵੀ ਸੈਟਰਡੇ ਮੈਂ ਪ੍ਰੈਫਰ ਕਰਦਾ ਕਿ ਜਿਹੜੇ ਮਾਮਾ ਜੀ ਕਿ ਚਾਚਾ ਜੀ ਆਏ ਨੇ ਉਹ ਉਹਨਾਂ ਨੂੰ ਬੱਚਿਆਂ ਨੂੰ ਤਿਆਰੀ ਕਰਾਉਂਦੇ ਨੇ ਕਿਉਂਕਿ ਬਿਗਨਰਸ ਨੇ ਬਿਗਨਰਸ ਦੀਆਂ ਪ੍ਰੋਬਲਮਸ ਬਹੁਤ ਨੇ ਅਤੇ ਬਿਗਨਰਸ ਨੂੰ ਥੋੜ੍ਹਾ ਜਿਹਾ ਵੀ ਅਪਲਿਫਟ ਕਰਦੇ ਨੇ ਫਿਰ ਬਾਕੀ ਅਸੀਂ ਸਕੂਲ ਦਾ ਔਰ ਇਸ ਟੈਲੈਂਟ ਨੂੰ ਪਕੜ ਕੇ ਫਿਰ ਅੱਗੇ ਕੰਪੀਟੀਸ਼ਨ 'ਚ ਕਰਦੇ ਹਾਂ ਕਿਉਂਕਿ ਸਾਡਾ ਕੰਮ ਹੈ ਅਸੀਂ ਕੋਆਰਡੀਨੇਟ ਕਰਨਾ ਔਰ ਬੱਚੇ ਨੂੰ ਮੋਟੀਵੇਟ ਕਰਨਾ ਕਿ ਹੈਲਥ ਦੇ ਨਾਲ ਆਪਣਾ ਹੀ ਨਹੀਂ ਆਪਣੇ ਪੇਰੈਂਟਸ ਨੂੰ ਵੀ ਹੈਲਥ ਨਾਲ ਆਪਣਾ ਓਬੈਸਿਟੀ ਲੈਵਲ ਹੈ ਚੈੱਕ ਕਰਨਾ ਹੈ ਫਿਟਨੈਸ ਲੈਵਲ ਸੀਨੀਅਰ ਸਿਟੀਜ਼ਨ ਦਾ ਦਾਦੇ ਦਾਦਾ ਨਾਨਾ ਨਾਨੀ ਨੂੰ ਕਿਸ ਤਰ੍ਹਾਂ ਤੁਸੀਂ ਫਿੱਟ ਰੱਖਦੇ ਹੋ ਇਹ ਪਰਟੀਕੁਲਰ ਐਜੂਕੇਸ਼ਨ ਨੂੰ ਕਿ ਅਸੀਂ ਸਾਰੀ ਐਜੂਕੇਸ਼ਨ ਨੂੰ ਸਪੋਰਟਸ ਦੇ ਥਰੂ ਔਰ ਪ੍ਰੈਕਟੀਕਲੀ ਇਨਵੋਲਵ ਕਰਕੇ ਇੱਥੇ ਕਰਦੇ ਹਾਂ ਸਰ ਥੈਂਕ ਯੂ ਸਰ ਸਰ ਆਪ ਜੀ ਇੱਥੇ ਕੀ ਕਰਵਾਉਂਦੇ ਹੋ ਮੈਂ ਇੱਥੇ PRT ਦਾ ਸਪੋਰਟਸ ਟੀਚਰ ਹਾਂ ਜਿਹਦੇ ਵਿੱਚ ਮੇਰੇ ਕੋਲ 1-8 ਕਲਾਸ ਹੈਗੀ ਹੈ ਜਿਹਦੇ ਵਿੱਚ ਅਸੀਂ ਛੋਟੇ ਬੱਚਿਆਂ ਨੂੰ ਜਿਹੜੀ ਹੈ ਫਿਟਨੈਸ ਐਕਸਰਸਾਈਜ਼ ਕਰਾਉਂਦੇ ਜਿਵੇਂ ਫਿਜ਼ੀਕਲ ਰਨਿੰਗ ਹੋ ਗਈ ਉਹਨਾਂ ਦੀ ਪੂਰੀ ਫਿਜ਼ੀਕਲ ਫਿਟਨੈਸ ਉੱਤੇ ਅਸੀਂ ਸਾਰਾ ਧਿਆਨ ਦਿੰਦੇ ਹਾਂ ਜੀ ਦਾ ਬੈਕਗ੍ਰਾਉਂਡ ਕੀ ਹੈ ਮੈਂ ਮਾਸਟਰ ਡਿਗਰੀ ਹਾਂ ਅਤੇ ਮੈਂ ਸਕੇਟਿੰਗ ਦਾ ਮੈਂ ਨੈਸ਼ਨਲ ਹੈਗਾ ਕਹਿੰਦਾ ਮੈਂ ਮੇਰੇ ਪੂਰੀ ਨੈਸ਼ਨਲ ਦੇ ਵਿੱਚ ਮੈਂ ਮੇਰਾ 3rd ਮੈਡਲ ਆਇਆ ਸੀ ਅਤੇ ਹੋਰ ਇਸ ਤੋਂ ਇਲਾਵਾ ਹੋਰ ਕੀ ਕੀ ਫੈਸਿਲਿਟੀਆਂ ਦਿੱਤੀਆਂ ਜਾਂਦੀਆਂ ਔਰ ਤੁਸੀਂ ਇਹ ਸਕੂਲ ਕਿਉਂ ਚੁਣਿਆ ਹਾਂ ਮੈਮ ਮੈਂ ਇਹ ਸਕੂਲ ਇਸ ਲਈ ਚੁਣਿਆ ਕਿਉਂਕਿ ਇਹ ਸਾਡੀ ਕੌਮ ਦਾ ਸਕੂਲ ਹੈ ਕਿ ਜਿੱਥੇ ਸਾਡੀ ਕੌਮ ਦੇ ਬੱਚੇ ਆ ਕੇ ਪੜ੍ਹਦੇ ਨੇ ਤਾਂ ਇੱਥੇ ਸਾਨੂੰ ਇੱਕ ਜਿਵੇਂ ਮੈਂ ਇੱਕ ਸਕੂਲ ਜਿੱਥੇ ਮੈਂ ਪੜ੍ਹਾਈ ਕੀਤੀ ਹੈ ਉਹ ਮੀਰਾ ਮਾਡਲ ਸਕੂਲ ਸੀ ਜਿੱਥੋਂ ਮੈਂ ਪੜ੍ਹਿਆ ਹੋਇਆ ਤਾਂ ਉੱਥੋਂ ਦੀ ਮੈਮ ਸਾਨੂੰ ਇੰਨਾ ਗਿਆਨ ਨਹੀਂ ਮਿਲਿਆ ਕਦੇ ਇਸ ਚੀਜ਼ ਦਾ ਸਾਨੂੰ ਕਿਹਦੇ ਨਾਲ ਅਸੀਂ ਆਪਣੇ ਬੱਚਿਆਂ ਨੂੰ ਮਤਲਬ ਸਿੱਖੀ ਕੀ ਹੁੰਦੀ ਹੈ ਸਾਨੂੰ ਇੰਨਾ ਮਤਲਬ ਥੋੜ੍ਹਾ ਬਹੁਤ ਸਾਨੂੰ ਪਤਾ ਸੀ ਕਿ ਪਾਠ ਕਿਵੇਂ ਕਰਦੇ ਨੇ ਬਸ ਨੋਰਮਲੀ ਸਾਨੂੰ ਜਿਹੜਾ ਨੋਰਮਲ ਪਤਾ ਹੁੰਦਾ ਪਰ ਮੈਮ ਇੱਥੇ ਆ ਕੇ ਪਤਾ ਲੱਗਦਾ ਹੈ ਕਿ ਕਿਵੇਂ ਬੱਚਿਆਂ ਨੂੰ ਗੁਰੂ ਦੇ ਨਾਲ ਜੋੜਿਆ ਜਾਂਦਾ ਕਿਵੇਂ ਗੁਰੂ ਗ੍ਰੰਥ ਸਾਹਿਬ ਜੀ ਨਾਲ ਬੱਚਿਆਂ ਨੂੰ ਜੋੜਿਆ ਜਾਂਦਾ ਸਰ ਜਿਸ ਤਰ੍ਹਾਂ ਮੈਂ ਤੁਸੀਂ ਹੁਣੇ ਮੈਨੂੰ ਇਹ ਗੱਲ ਕਹੀ ਹੈਗੀ ਹੈ ਕਿ ਅਸੀਂ ਇੱਥੇ ਸਿੱਖੀ ਸਾਡਾ ਕੌਮ ਦਾ ਸਕੂਲ ਹੈਗਾ ਅਤੇ ਇਸ ਸਕੂਲ ਦੇ ਵਿੱਚ ਅਦਰ ਬੱਚੇ ਵੀ ਆਉਂਦੇ ਹੈਗੇ ਨੇ ਅਦਰ ਕੌਮ ਦੇ ਬੱਚਿਆਂ ਨੂੰ ਵੀ ਲਿੱਤਾ ਜਾਂਦਾ ਹੈ ਜਾਂ ਫਿਰ ਸਿਰਫ ਸਿੱਖੀ ਦੇ ਬੱਚਿਆਂ ਨੂੰ ਹੀ ਲਿੱਤਾ ਜਾਂਦਾ ਹੈਗਾ ਨਹੀਂ ਮੈਮ ਕਹਿੰਦਾ ਇੱਥੇ ਸਾਰੀ ਕੌਮਾਂ ਦੇ ਬੱਚੇ ਪੜ੍ਹਦੇ ਨੇ ਤਾਂ ਇੱਥੋਂ ਦੀ ਇੱਕ ਮੈਸੇਜ ਇਹੋ ਜਿਹਾ ਜਾਂਦਾ ਅਵਲ ਅੱਲਾ ਨੂਰ ਪਾਇਆ ਜਿਹੜਾ ਗੁਰੂ ਨਾਨਕ ਦੇਵ ਜੀ ਦਾ ਮੈਸੇਜ ਸੀ ਅਵਲ ਅੱਲਾ ਨੂਰ ਪਾਇਆ ਕੁਦਰਤ ਕੇ ਸਭ ਬੰਦੇ ਇੱਕ ਨੂਰ ਵਿੱਚ ਸਭ ਜਗ ਉਪਜਾ ਕੌਣ ਭਲੇ ਕੋ ਮੰਦੇ ਇੱਕ ਇਹੋ ਜਿਹਾ ਮੈਸੇਜ ਜਾਂਦਾ ਕਿ ਜਿੱਥੇ ਹਿੰਦੂ ਮੁਸਲਿਮ ਸਿੱਖ ਈਸਾਈ ਮਤਲਬ ਮਤਲਬ ਕਿ ਤੁਸੀਂ ਦੇਖੋਗੇ ਅੱਜ ਸਾਰੇ ਦੇਸ਼ਾਂ ਵਿਦੇਸ਼ਾਂ ਦੇ ਵਿੱਚ ਜਿਹੜਾ